ਕਿਸਾਨ ਵੀਰੋ ਸਤਿ ਸ਼੍ਰੀ ਅਕਾਲ। ਇਸ ਵੇਲੇ ਅਸੀਂ ਕ੍ਰਿਸ਼ੀ ਵਿਗਿਆਨ ਕੇਂਦਰ ਸੈਂਟਰ ਜਿਹੜਾ ਆ ਇਹ ਪਿੰਡ ਜਹਾਂਗੀਰ ਦੇ ਵਿੱਚ ਆ, ਜਿਹਨੂੰ ਅਸੀਂ ਯੂਨੀਵਰਸਿਟੀ ਵੀ ਕਹਿ ਦਿੰਦੇ ਹਾਂ। ਉੱਥੇ ਸਾਡੇ ਨਾਲ ਡਾਕਟਰ ਸਾਹਿਬ ਖੜ੍ਹੇ ਨੇ ਜੋ ਕਿ ਸਬਜ਼ੀਆਂ ਦੇ ਮਾਹਰ ਨੇ, ਔਰ ਤੁਹਾਡੇ ਨਾਲ ਜੇ ਤੁਹਾਨੂੰ ਜਾਣਕਾਰੀ ਦੇਣੀ ਅਸੀਂ ਉਹ ਸਬਜ਼ੀਆਂ ਦੇ ਬਾਰੇ ਵੀ, ਸਬਜ਼ੀ ਕਿੱਥੇ ਲੈਸ ਘੱਟ ਜਗ੍ਹਾ ਹੋਵੇ ਤਾਂ ਉੱਥੇ ਵੀ ਅਸੀਂ ਲੈ ਸਕਦੇ ਹਾਂ ਵਧੀਆ ਝਾੜ ਉਹਨਾਂ ਤੋਂ, ਅਤੇ ਕਿਸ ਤਰ੍ਹਾਂ ਲੈ ਸਕਦੇ ਹਾਂ ਜਾਂ ਖੁੱਲ੍ਹੀਆਂ ਜਗ੍ਹਾ 'ਤੇ ਵੀ ਉਹ ਕਿਸ ਤਰ੍ਹਾਂ ਮਤਲਬ ਉਹਨਾਂ ਦਾ ਤਜਰਬਾ ਸਾਂਝਾ ਕਰਦੇ ਆ। ਸਤਿ ਸ਼੍ਰੀ ਅਕਾਲ ਸਰ। ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ ਤੁਹਾਡੇ ਚੈਨਲ ਦੇ ਵਿੱਚ ਸਰ। ਥੈਂਕ ਯੂ। ਔਰ ਸਰ ਅੱਜ ਤੁਹਾਡੇ ਨਾਲ ਅਸੀਂ ਗੱਲਬਾਤ ਕਰਾਂਗੇ ਸਬਜ਼ੀਆਂ ਦੀ, ਕਿਉਂਕਿ ਅੱਜ ਕੱਲ੍ਹ ਵੇਖਿਆ ਜਾ ਰਿਹਾ ਮਾਰਕੀਟ ਦੇ ਵਿੱਚ ਬਹੁਤ ਜ਼ਿਆਦੀਆਂ ਸਬਜ਼ੀਆਂ, ਤੁਸੀਂ ਸਾਰੇ ਕਿਸਾਨ ਵੀਰ ਔਰ ਬਾਕੀ ਲੋਕਾਂ ਨੂੰ ਵੀ ਦੱਸ ਰਿਹਾ ਜੀ ਕਿ ਜਿੰਨੀਆਂ ਸਬਜ਼ੀਆਂ ਤੁਸੀਂ ਵੇਖ ਰਹੇ ਜੇ ਕਿ ਬਹੁਤ ਜ਼ਿਆਦਾ ਸਬਜ਼ੀਆਂ ਸਾਨੂੰ ਜਿਹੜੀਆਂ ਉਹ ਸਪਰੇਆਂ ਵਾਲੀਆਂ ਵੀ ਮਿਲ ਰਹੀਆਂ ਆ, ਅਤੇ ਅਸੀਂ ਉਹਨਾਂ ਤੋਂ ਵੀ ਕਿਸ ਤਰ੍ਹਾਂ ਬਚਣਾ ਡਾਕਟਰ ਸਾਹਿਬ ਨਾਲ ਗੱਲਬਾਤ ਕਰਾਂਗੇ। ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਅਸੀਂ ਜਿੱਥੇ ਖੜ੍ਹੇ ਹਾਂ ਔਰ ਇਹ ਜੋ ਮੈਨੂੰ ਵੇਖਣ 'ਚ ਮੈਨੂੰ ਇੰਨੀ ਸਮਝ ਨਹੀਂ ਇਹਦੇ ਬਾਰੇ ਕਿ ਹੈਗੀ, ਮੇਰਾ ਇਹ ਸਬਜੈਕਟ ਨਹੀਂ ਸੀ ਔਰ ਇਹ ਸਾਰਾ ਉੱਪਰ ਪੋਲੀਥੀਨ ਨੇ ਤੁਸੀਂ ਕੀਤਾ ਹੋਇਆ ਉੱਪਰ, ਤਾਂ ਇਹਦੇ ਬਾਰੇ ਸਾਨੂੰ ਜਾਣਕਾਰੀ ਦਿਓ ਵੀ ਇਹ ਇਸ ਤਰ੍ਹਾਂ ਕਿਉਂ ਕੀਤਾ ਹੋਇਆ ਆ, ਅਤੇ ਜਾਂ ਇਹਦਾ ਕੀ ਫਾਇਦਾ ਕੀ ਆ, ਅਤੇ ਜਾਂ ਇਹ ਕਿੰਨਾ ਸਥਾਨਾਂ 'ਤੇ ਇਹਨਾਂ ਚੀਜ਼ਾਂ ਨੂੰ ਅਸੀਂ ਲਾ ਸਕਦੇ ਹਾਂ। ਇਹ ਜੀ ਜਿਹੜਾ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਸਾਨੂੰ ਇੱਕ ਜ਼ਿਮੀਦਾਰਾਂ ਲਈ ਜਾਂ ਜਿੰਨਾ ਜਿਹੜੇ ਸ਼ਹਿਰ ਦੇ ਲੋਕ ਆ ਜੀ ਅਰਬਨ ਪੈਰੀ ਅਰਬਨ ਵੱਡੀਆਂ ਜਿਹਨਾਂ ਦਾ ਕੋਠੀਆਂ ਵਾ ਜਿੰਨਾ ਕੋਲ ਥਾਂ ਹੈਗਾ ਕਾਫੀ ਜੀ, ਉਹਨਾਂ ਲਈ ਤਾਂ ਇੱਕ ਮਾਡਲ ਅਸੀਂ ਆਲਰੇਡੀ ਯੂਨੀਵਰਸਿਟੀ ਦੇ ਚੁੱਕੀ ਆ, ਕਿਚਨ ਗਾਰਡਨ ਦਾ ਮਾਡਲ ਜਿਹਨੂੰ ਸਬਜ਼ੀਆਂ ਦਾ ਮਾਡਲ ਕਹਿੰਦੇ ਆ ਜੀ। ਉਹਦੇ ਵਿੱਚ ਕਿਸਾਨ ਵੀਰ ਆਪਣੇ ਖੇਤਾਂ ਵਿੱਚ ਜਿਹੜੀ ਉਹਨਾਂ ਕੋਲ ਕੋਈ ਜ਼ਿਮੀਦਾਰਾਂ ਕੋਲ ਕਾਫੀ ਜਗ੍ਹਾ ਹੁੰਦੀ ਆ, ਆਪਣੇ ਘਰੇਲੂ ਵਰਤਣ ਲਈ ਜਿਹੜੀ ਸਬਜ਼ੀ ਆ ਉਹ ਉੱਥੇ ਲਾ ਸਕਦੇ ਆ, ਔਰ ਜਿਹੜੇ ਵੱਡੇ ਜਿਹਨਾਂ ਕੋਲ ਕੋਈ ਪਲੋਟ ਆ ਸ਼ਹਿਰਾਂ ਵਿੱਚ ਜਾਂ ਵੱਡੇ ਘਰ ਆ ਉਹ ਵੀ ਲਾ ਸਕਦੇ ਆ, ਪਰ ਇਹ ਮਾਡਲ ਜਿਹੜਾ ਵਾ ਜੀ ਇਹ ਉਹਨਾਂ ਲੋਕਾਂ ਲਈ ਆ ਜਿਹੜੇ ਸਾਡੇ ਸ਼ਹਿਰਾਂ ਵਿੱਚ ਜਿਨ੍ਹਾਂ ਦੇ ਘਰ ਛੋਟੇ ਆ ਔਰ ਬਾਹਰ ਕੋਈ ਥਾਂ ਨਹੀਂ ਹੈਗੀ, ਕੋਈ ਪਲੋਟ ਨਹੀਂ ਹੈਗਾ, ਘਰ ਦਾ ਘਰ ਵੀ ਕੋਈ ਥਾਂ ਨਹੀਂ ਹੈਗਾ ਸਬਜ਼ੀ ਉਗਾਉਣ ਲਈ ਜੀ। ਇਹ ਇੱਕ ਮਾਡਲ ਆ ਜੀ, ਇਹਨੂੰ ਰੂਫ ਟੋਪ ਜਾਂ ਛੱਤਾਂ 'ਤੇ ਰੱਖਣ ਵਾਲਾ ਸਬਜ਼ੀ ਦਾ ਮਾਡਲ ਆਪਾਂ ਕਹਿ ਸਕਦੇ ਹਾਂ, ਇਹ ਇਜ਼ਾਦ ਕੀਤਾ ਹੋਇਆ, ਇਹਦੇ ਵਿੱਚ ਹਰ ਇੱਕ ਤਰ੍ਹਾਂ ਦੀ ਸਬਜ਼ੀ ਹੋ ਜਾਂਦੀ ਹੈ। ਇਹ ਜਿਹੜਾ ਸਾਰਾ ਇਹਦੇ ਦੇਖੋ ਤੁਸੀਂ ਪੰਜ ਬੈੱਡ ਆ ਵੱਖ ਵੱਖ ਜੀ, ਇੱਕ ਫਰੇਮ ਬਣੇ ਆ ਉਹਦੇ ਉੱਪਰ ਜਿਹੜੇ ਆ ਜਿਹਦੇ ਵਿੱਚ ਆਪਾਂ ਸਬਜ਼ੀ ਬੀਜਦੇ ਹਾਂ, ਇਹਦੇ ਵਿੱਚ ਕੋਕੋਪੀਟ ਹੁੰਦੀ ਜਿਹੜਾ ਕੋਕੋਨਟ ਜਾਂ ਨਾਰੀਅਲ ਦਾ ਬੂਰਾ ਜਿਹਨੂੰ ਕਹਿੰਦੇ ਆ ਨਾਰੀਅਲ ਦਾ, ਉਹਨੂੰ ਉਹਦੇ ਵਿੱਚ ਸਬਜ਼ੀ ਅਸੀਂ ਆਪਣੀਆਂ ਘਰਾਂ ਦੀਆਂ ਛੱਤਾਂ ਉੱਪਰ ਬੀਜ ਸਕਦੇ ਹਾਂ, ਵਧੀਆ ਤਰ੍ਹਾਂ ਤਰੀਕੇ ਨਾਲ ਅਸੀਂ ਲਾ ਸਕਦੇ ਸਬਜ਼ੀ, ਔਰ ਹਰ ਇੱਕ ਤਰ੍ਹਾਂ ਦੀ ਸਬਜ਼ੀ ਤੁਸੀਂ ਦੇਖ ਰਹੇ ਹੋ। ਡਾਕਟਰ ਸਾਹਿਬ, ਆ ਜੋ ਵੇਖ ਰਹੇ ਹਾਂ ਆਪਾਂ ਆਹ ਟਮਾਟਰ, ਆਹ ਕੀ ਹੈ ਜੀ? ਸ਼ਿਮਲਾ ਮਿਰਚ ਹੈ ਜੀ। ਅੱਛਾ, ਸ਼ਿਮਲਾ ਮਿਰਚ ਲਾਲ ਰੰਗ ਦੀ ਆ? ਇਹ ਲਾਲ ਰੰਗ ਦੀ, ਹਰੇ ਰੰਗ ਦੀ, ਪੀਲੇ ਰੰਗ ਦੀ, ਹਰ ਇੱਕ ਤਰ੍ਹਾਂ ਦੀ ਸ਼ਿਮਲਾ ਮਿਰਚ ਜਿਹੜੀ ਆ ਇਹਦੇ ਵਿੱਚ ਹੋ ਸਕਦੀ ਆ, ਉਸ ਤਰ੍ਹਾਂ ਅਸੀਂ ਬਾਹਰ ਵੀ ਲਗਾ ਸਕਦੇ ਹਾਂ, ਪਰ ਇੰਨੀ ਵਧੀਆ ਕੁਆਲਿਟੀ ਨਹੀਂ ਬਣਦੀ ਜਿੰਨੀ ਕਿ ਸਾਡੇ ਯੂਨੀਵਰਸਿਟੀ ਵੱਲੋਂ ਇਹ ਸ਼ਿਮਲਾ ਮਿਰਚ ਦੀ ਕੁਆਲਿਟੀ ਲਈ ਅਸੀਂ ਕਹਿੰਦੇ ਹਾਂ ਕਿ ਪੋਲੀ ਹਾਊਸ ਵਿੱਚ ਲਾਓ, ਪੋਲੀ ਹਾਊਸ 'ਚ ਲਾਓ, ਔਰ ਇਹ ਵੀ ਪੋਲੀ ਹਾਊਸ ਵਾਂਗੂ ਇਹਦੇ ਵਿੱਚ ਵੀ ਇਹ ਜਿਹੜੀਆਂ ਕਾਫੀ ਵਧੀਆ ਜਿਹਦੀ ਕੁਆਲਿਟੀ ਸ਼ਿਮਲਾ ਮਿਰਚ ਦੀ ਆ ਜਾਂਦੀ ਆ ਜੀ। ਇਸੇ ਤਰ੍ਹਾਂ ਹਰੀ ਵੀ ਆਪਾਂ ਲਾ ਸਕਦੇ, ਪੀਲੀ ਵੀ ਲਾ ਸਕਦੇ ਹਾਂ, ਉਸ ਤਰ੍ਹਾਂ ਵੀ ਜਿਹੜੀ ਹਰੀ ਹਰੀ ਪੀਲੀ ਦਾ ਮਤਲਬ ਕੀ ਹੈ, ਇਹਦੇ ਵਿੱਚ ਕੋਈ ਪ੍ਰੋਟੀਨ ਜ਼ਿਆਦਾ ਵਗੈਰਾ ਹੁੰਦੇ ਜਾਂ ਇਹਦੇ ਵਿੱਚ ਜੀ ਜਿਹੜੀ ਸਾਡੀ ਲਾਲ ਸ਼ਿਮਲਾ ਮਿਰਚ ਆ ਇਹਦੇ ਵਿੱਚ ਲਾਈਕੋਪੀਨ ਕੰਟੈਂਟ ਜਿਹੜਾ ਉਹ ਕਾਫੀ ਹੁੰਦਾ, ਲਾਈਕੋਪੀਨ ਕੰਟੈਂਟ ਜਿਹੜਾ ਉਹ ਜ਼ਿਆਦਾ ਮਿਲਦਾ। ਹਾਂਜੀ, ਜਿਸ ਤਰ੍ਹਾਂ ਟਮਾਟਰ ਵਿੱਚ ਹੁੰਦਾ ਵਾ ਜਾਂ ਖਰਬੂਜੇ ਜਿਹੜਾ ਸਾਡਾ ਹਦਵਾਣਾ ਵਾ, ਹਦਵਾਣਾ ਉਹਦੇ ਵਿੱਚ ਜਿਹੜਾ ਜਿਹੜੀ ਵੀ ਕੋਈ ਲਾਲ ਰੰਗ ਦੀ ਜਿੱਦਾਂ ਗਾਜਰ ਹੀ ਆ ਜੀ ਉਹਦੇ ਵਿੱਚ ਵੀ ਲਾਈਕੋਪੀਨ ਕੰਟੈਂਟ ਹੁੰਦਾ ਲਾਲ ਗਾਜਰ, ਉਹਦਾ ਕੀ ਫਾਇਦਾ ਹੁੰਦਾ ਜੀ? ਇਹ ਜੀ ਸਾਡੀ ਸਿਹਤ ਲਈ ਇੱਕ ਬੜਾ ਜ਼ਰੂਰੀ ਤੱਤ ਆ ਜਿਹੜਾ ਕਿ ਸਾਨੂੰ ਕਈ ਤਰ੍ਹਾਂ ਦੇ ਰੋਗਾਂ ਤੋਂ ਬਚਾਉਂਦਾ, ਜਿਹੜਾ ਸਾਨੂੰ ਇਹ ਟਮਾਟਰ ਤੋਂ ਜਾਂ ਜਿਹੜੇ ਰੈੱਡ ਪਿਜਰਾ ਹਦਵਾਣਾ ਹੋਵੇ ਇਹਨਾਂ ਚੀਜ਼ਾਂ ਤੋਂ ਸਾਨੂੰ ਮਿਲ ਸਕਦਾ। ਹਾਂਜੀ ਹਾਂਜੀ, ਅਤੇ ਬਾਕੀ ਜਿਹੜੀ ਆ ਤੁਸੀਂ ਆਪ ਹੀ ਗੱਲ ਸ਼ੁਰੂ ਕੀਤੀ, ਉਹ ਵੈਸੇ ਪੋਲੀ ਹਾਊਸ ਵਿੱਚ ਉਹਦੀ ਸਿਫਾਰਿਸ਼ ਹੈਗੀ ਆ ਕਿ ਪੋਲੀ ਹਾਊਸ ਪੀਲੀ ਜਾਂ ਲਾਲ ਸ਼ਿਮਲਾ ਮਿਰਚ ਦੀ, ਉਹਦੇ ਵਿੱਚ ਵਧੀਆ ਕੁਆਲਿਟੀ ਬਣ ਰਹੀ ਹੈ। ਪੀਲੀ ਸ਼ਿਮਲਾ ਮਿਰਚ
ਇਹਦੇ ਵਿੱਚ ਕੈਰੋਟੀਨ ਜ਼ਿਆਦਾ ਹੁੰਦਾ, ਕੈਰੋਟੀਨ ਜਿੱਦਾਂ ਲਾਈਕੋਪੀਨ ਦੀ ਗੱਲ ਕੀਤੀ ਆ, ਕੈਰੋਟੀਨ ਕੰਟੈਂਟ ਵੀ ਕਾਫੀ ਸਾਡੀ ਸਿਹਤ ਲਈ ਬਹੁਤ ਵਧੀਆ ਵਾ, ਸਾਨੂੰ ਕਈ ਤਰ੍ਹਾਂ ਦੇ ਰੋਗਾਂ ਤੋਂ ਬਚਾਉਂਦਾ ਵਾ ਜੀ। ਔਰੇਂਜ ਕਲਰ ਜਿਸ ਤਰ੍ਹਾਂ ਸਾਡਾ ਆਪਣਾ ਔਰੇਂਜ ਕਲਰ ਦੀ ਗਾਜਰੀ ਰੰਗ ਦੀ ਜਿਹੜੀ ਗਾਜਰ ਆ, ਔਰੇਂਜ ਕਲਰ ਦੀ ਆਪਾਂ ਕਹਿ ਸਕਦੇ, ਇੱਕ ਲਾਲ ਗਾਜਰ ਹੁੰਦੀ ਆ ਜੀ, ਇੱਕ ਪੀਲੀ ਗਾਜਰ ਹੁੰਦੀ ਆ ਜੀ, ਪੀਲੀ ਨੂੰ ਕਹਿ ਸਕਦੇ ਆਪਾਂ ਔਰੇਂਜ ਰੰਗ ਦੀ ਕਹਿ ਸਕਦੇ ਹਾਂ ਜੀ। ਇਸੇ ਤਰ੍ਹਾਂ ਹੀ ਜਿੱਦਾਂ ਸ਼ਿਮਲਾ ਮਿਰਚ ਦੀ ਗੱਲ ਕੀਤੀ ਪੀਲੀ ਦੀ, ਇਸ ਤਰ੍ਹਾਂ ਸਾਡੇ ਟਮਾਟਰ ਦੀਆਂ ਦੋ ਤਿੰਨ ਕਿਸਮਾਂ ਆ ਗਈਆਂ ਪੰਜਾਬ, ਸਵਰਨਾ ਨਵੀਂ ਕਿਸਮ ਆਈ ਆ ਜੀ, ਉਹ ਵੀ ਪੀਲੇ ਰੰਗ ਦੀ ਹੁੰਦੀ, ਲਾਲ ਪੱਕਣ 'ਤੇ ਵੀ ਲਾਲ ਨਹੀਂ ਹੁੰਦੀ ਜੀ, ਉਹ 'ਚ ਵੀ ਕੈਰੋਟੀਨ ਕੰਟੈਂਟ ਜਿਹੜਾ ਵਾ 13 to 14 ਮਿਲੀਗ੍ਰਾਮ ਪ੍ਰਤੀ 100 ਗ੍ਰਾਮ ਜਿਹੜਾ ਟਮਾਟਰ ਆ ਉਹਦੇ ਹਿਸਾਬ ਨਾਲ ਹੁੰਦਾ ਵਾ, ਔਰ ਇਹ ਬਹੁਤ ਵਧੀਆ ਸਾਡੀ ਸਿਹਤ ਲਈ, ਇਹਨੂੰ ਤੰਦਰੁਸਤ ਰੱਖਣ ਲਈ ਬਹੁਤ ਵਧੀਆ ਤੱਤ ਆ। ਡਾਕਟਰ ਸਾਹਿਬ, ਜਿਸ ਤਰ੍ਹਾਂ ਆਪਾਂ ਜ਼ਮੀਨ 'ਤੇ ਲਾਉਂਦੇ ਹਾਂ, ਆਪਾਂ ਇਹ ਲਾਉਂਦੇ ਹਾਂ, ਅਤੇ ਜਿਸ ਤਰ੍ਹਾਂ ਆਹ ਕਿ ਤੁਸੀਂ ਦੱਸਿਆ ਕਿ ਪੋਲੀ ਹਾਊਸ ਦੇ ਵਿੱਚ ਲਾਉਂਦੇ ਹਾਂ, ਇਹਦਾ ਉਹਨਾਂ ਜ਼ਿਆਦਾ ਫਾਇਦਾ ਹੁੰਦਾ ਆ? ਹਾਂਜੀ, ਇਹ ਪੋਲੀ ਹਾਊਸ ਨੇ ਜੀ, ਇਹ ਹੈਗਾ ਸਾਡਾ ਕਿਚਨ ਜਿੱਦਾਂ ਰੂਫ ਟੋਪ ਗਾਰਡਨ, ਮਤਲਬ ਘਰਾਂ ਦੀਆਂ ਛੱਤਾਂ ਦੇ ਉੱਪਰ ਅਸੀਂ ਇਹਨੂੰ, ਇਹ ਵੈਸੇ ਅਸੀਂ ਥੱਲੇ ਲਾਇਆ ਵਾ ਜੀ, ਇਹ ਜਿੰਨਾ ਕੋ ਘੱਟ ਜਗ੍ਹਾ ਵਾ ਥੱਲੇ, ਖਾਸ ਤੌਰ 'ਤੇ ਸ਼ਹਿਰੀ ਲੋਕਾਂ ਲਈ, ਉਹ ਇਹਨੂੰ ਆਪਣੀ ਛੱਤ ਦੇ ਉੱਪਰ, ਇਹ ਜਿਹੜਾ ਸਾਰਾ ਢਾਂਚਾ ਇਹ ਫਿੱਟ ਹੋ ਜਾਂਦਾ ਵਾ ਇਸ ਸੱਚ, ਔਰ ਇਹਨੂੰ ਅਸੀਂ ਡਿਸਮੈਂਟਲ ਵੀ ਕਰ ਸਕਦੇ ਹਾਂ। ਡਿਸਮੈਂਟਲ ਵੀ ਹੋ ਜਾਂਦਾ? ਇਹ ਇਹ ਡਾਕਟਰ ਸਾਹਿਬ ਕਿੱਥੋਂ ਬਣਾਉਂਦੇ ਫਿਰ ਇਸੇ ਆਹ ਢਾਂਚਾ ਜਾਂ ਮੱਲੇ ਦਾ? ਇਹ ਜੀ ਕਈ ਦੋ ਤਿੰਨ ਹੈਗੀਆਂ ਸਾਡੀਆਂ ਪ੍ਰਾਈਵੇਟ ਕੰਪਨੀਆਂ ਵਾ ਜਿਹੜੀਆਂ, ਜਿਸ ਤਰ੍ਹਾਂ ਜੀ ਕੋਈ ਇੱਕ ਲੁਧਿਆਣੇ ਆ ਜਾਂ ਇੱਥੇ ਮਾਨਾ ਵਾਲੇ ਵੀ ਹੈਗੇ ਆ ਜੀ, ਇਹ ਸਾਡਾ ਉਹਨਾਂ ਨੂੰ ਲਾਇਆ ਹੈਗਾ, ਔਰ ਇਹਨਾਂ ਨਾਲ ਇਹ ਏਡਾ ਮਹਿੰਗਾ ਨਹੀਂ ਪੈਂਦਾ ਹੋਊਗਾ? ਇਹ ਕੋਈ ਇਹਦੀ ਕੀਮਤ 40,000 ਰੁਪਇਆ ਹੈਗੀ ਜੀ, 40,000 ਢਾਂਚਾ ਸਮੇਤ ਟੈਂਕੀ ਵਿੱਚ ਪਾ ਕੇ ਜੋ ਵੀ ਆ, ਔਰ ਇਹ ਜਿਹੜਾ ਇਹਦੇ ਵਿੱਚ ਮੈਂ ਗੱਲ ਕੀਤੀ ਕੋਕੋਪੀਟ ਦੀ ਜੀ, ਉਹਦੇ ਵਿੱਚ ਕੋਈ ਵੀ ਤੱਤ ਨਹੀਂ ਹੁੰਦਾ, ਜਿੱਦਾਂ ਜ਼ਮੀਨ ਵਿੱਚ ਸਾਡੀ 'ਚ ਕੋਈ ਨਾ ਕੋਈ, ਜੇ ਆਪਾਂ ਖਾਦ ਰੂੜੀ ਨਾ ਪਾਈਏ ਫਿਰ ਵੀ ਕੋਈ ਨਾ ਕੋਈ ਤੱਤ ਹੁੰਦਾ ਜੀ, ਔਰ ਇਹਦੇ ਵਿੱਚ ਸਾਨੂੰ ਜਿਹੜੀ ਆ ਫਰਟੀਲਾਈਜੇਸ਼ਨ ਜਿਹੜੀ ਆ ਆਪਾਂ ਖਾਦਾਂ ਜਾਂ ਰੂੜੀ ਜੀ ਜਿਹੜੀ ਆ ਤੱਤਾਂ ਦੀ ਘਾਟ ਪੂਰੀ ਕਰਨ ਲਈ ਇੱਕ ਲਿਕੁਇਡ ਫਰਟੀਲਾਈਜ਼ਰ ਦਿੰਦੇ ਹਾਂ ਟੈਂਕੀ ਰਾਹੀਂ ਜੀ, ਉਹ ਮੋਟਰ ਦੇ ਨਾਲ ਆਪਣੇ ਆਪ ਡ੍ਰਿਪ ਇਰੀਗੇਸ਼ਨ ਕਹਿ ਲਓ ਜੀ, ਜਾਂ ਇਹਨੂੰ ਹਾਈਡਰੋਪੋਨਿਕਸ ਕਹਿ ਲਓ, ਹਾਈਡਰੋਪੋਨਿਕਸ ਸਾਰੇ ਇਹਦੇ ਵਿੱਚ ਉਹ ਚੱਲਦਾ ਵਾ, ਔਰ ਇਹ ਜਿਹੜੇ ਸਾਡੇ ਜ਼ਰੂਰੀ ਤੱਤ ਆ ਵੱਡੇ ਜਾਂ ਛੋਟੇ ਤੱਤ ਆ ਉਹ ਸਾਰੇ ਇਹਦੇ ਵਿੱਚ ਆਪਣੇ ਆਪ ਇਹਨਾਂ ਦੀਆਂ ਜੜ੍ਹਾਂ ਨੂੰ ਪੌਦਿਆਂ ਨੂੰ ਉਹ ਮਿਲਦੇ ਜਾਣਗੇ। ਹਾਂਜੀ ਜੀ, ਇਹ ਸਾਡੇ ਚੈਰੀ ਟਮਾਟਰ ਜਿਹੜੇ ਮੈਂ ਗੱਲ ਕੀਤੀ ਜੀ, ਛੋਟੇ ਛੋਟੇ ਟਮਾਟਰ ਲੱਗਦੇ ਆ ਜੀ ਇਹਨਾਂ ਨੂੰ, ਇਹ ਅਜੇ ਪੱਕੇ ਨਹੀਂ ਹੈਗੇ, ਕੁਝ ਮੌਸਮ ਬਹੁਤ ਠੰਡਾ ਰਿਹਾ ਵਾ ਜੀ, ਇਸ ਲਈ ਥੋੜ੍ਹਾ ਜਿਹਾ ਲੇਟ ਹੋ ਗਿਆ ਜੀ, ਔਰ ਇਹ ਪੂਰੇ ਪੱਕਣ 'ਤੇ ਸਾਡੀ ਪੰਜਾਬ ਕੇਸਰ ਚੈਰੀ ਆ ਜੀ, ਔਰ ਇੱਕ ਸਾਡੀ ਪੰਜਾਬ ਰੈੱਡ ਚੈਰੀ ਆ, ਇਹ ਪੱਕਣ 'ਤੇ ਔਰੇਂਜ ਕਲਰ ਦੇ ਹੁੰਦੇ ਆ, ਲਾਲ ਨਹੀਂ ਹੁੰਦੇ, ਇਹ ਪੀਲੇ ਰੰਗ ਦਾ ਟਮਾਟਰ ਹੋਊਗਾ। ਹਾਂਜੀ, ਜਿਹਦੇ ਲਾਗੇ ਗੱਲ ਕੀਤੀ ਕੈਰੋਟੀਨ ਕੰਟੈਂਟ ਦੇ ਵਿੱਚ, ਡਾਕਟਰ ਸਾਹਿਬ ਇਹ ਪੀਲੇ ਰੰਗ ਦਾ ਫਾਇਦਾ ਮਿਲਦਾ ਸਰੀਰ ਨੂੰ ਕੁਛ ਇਸੇ ਬਾਰੇ? ਉਹ ਮੈਂ ਦੱਸਿਆ ਜੀ, ਇਹਦੇ ਵਿੱਚ ਕੈਰੋਟੀਨ ਕੰਟੈਂਟ ਕਾਫੀ ਮਾਤਰਾ ਵਿੱਚ, ਇਹਦੇ 'ਚ ਕੈਰੋਟੀਨ ਕੰਟੈਂਟ ਜਿਹੜਾ ਕਾਫੀ ਮਾਤਰਾ। ਹਾਂਜੀ, ਸਾਡੀਆਂ ਜਿਹੜੀਆਂ ਨਜ਼ਰ ਲਈ ਚੰਗਾ ਵਾ, ਨਜ਼ਰ ਹੋਰ ਕਈ ਸਾਨੂੰ ਕਈ ਰੋਗਾਂ ਤੋਂ ਬਚਾਉਂਦਾ। ਇਹਦੇ ਵਿੱਚ ਥੋੜ੍ਹੀ ਜਿਹੀ ਹੋਰ ਮੋਡੀਫਿਕੇਸ਼ਨ ਕਰ ਰਹੇ, ਥੋੜ੍ਹੀ ਚੇਂਜ ਕਰ ਰਹੇ ਆ ਜੀ ਜੀ, ਸਾਡੇ ਯੂਨੀਵਰਸਿਟੀ ਵਿੱਚ ਸਰਚ ਚੱਲ ਰਹੀ ਆ ਜੀ ਜੀ, ਇਹਦੇ ਵਿੱਚ ਥੋੜ੍ਹਾ ਜਿਹੜੇ ਵੱਡੇ ਗਰੋ ਬੈਗ ਹੁੰਦੇ ਜਿੱਦਾਂ ਮੂਲੀ ਵਗੈਰਾ ਵਾ ਜੀ, ਜਿਹੜੀਆਂ ਲੰਬੀਆਂ ਜੜ੍ਹਾਂ ਵਾਲੀਆਂ ਮੂਲੀ ਜਾਂ ਕੋਈ ਗਾਜਰ ਕਹਿ ਲਓ ਜੀ, ਉਹਦੇ ਵੀ ਵੱਡੇ ਗਰੋ ਬੈਗ ਵਿੱਚ ਸਰਚ ਹੋ ਰਹੀ ਆ ਵੀ ਉਹਦੇ ਵਿੱਚ, ਇਹਦੇ ਵਿੱਚ ਥੱਲੇ ਇਹਦੇ ਟਾਇਰਿੰਗ ਸਿਸਟਮ ਜਿੱਦਾਂ ਹੁੰਦਾ ਵਾ, ਇਹ ਥੱਲੇ ਟਾਇਰਿੰਗ ਸਿਸਟਮ ਹੋਊਗਾ, ਥੱਲੇ ਲਾ ਕੇ ਉਹਦੇ ਉੱਤੇ ਉਹ ਜਿਹੜੇ ਗਰੋ ਬੈਗ ਉਹ ਰੱਖ ਸਕਦੇ ਹਾਂ ਜੀ, ਇਹਦੇ ਵਿੱਚ ਕਿ ਜੜ੍ਹਾਂ ਵਾਲੀਆਂ ਸਬਜ਼ੀਆਂ। ਸਰ ਉਹਦਾ ਉਹਦਾ ਕੀ ਫਾਇਦਾ ਹੋਊਗਾ ਜੀ? ਉਹਦਾ ਜੀ ਇੱਕ ਤਾਂ ਇਹਦੀ ਜਿਹੜੀ ਕਪੈਸਿਟੀ ਉਹ ਜ਼ਿਆਦਾ ਹੋ ਜੂਗੀ ਇਹਦੀ, ਕਿਉਂਕਿ ਇਹ ਹੁਣ ਇਹ 5 ਰੋਜ਼ ਆ ਜੀ ਟੋਟਲ ਜੀ, ਔਰ ਉਹਦੇ ਵਿੱਚ ਜੇ ਹਰ ਇੱਕ ਦੇ ਥੱਲੇ ਟਾਇਰਿੰਗ ਸਿਸਟਮ ਆ ਜੇ, ਇੱਕ ਇੱਕ ਰੋ ਥੱਲੇ ਜਿਹੜੇ ਬੈੱਡ ਆ ਸਾਡੇ, ਓਕੇ, ਉਹਦੇ ਵਿੱਚ ਕੋਈ ਹੋਰ ਸਬਜ਼ੀ ਆਪਾਂ ਲਾ ਸਕਦੇ, ਯਾਨੀ ਕਿ ਹੋਰ ਸਬਜ਼ੀਆਂ ਵੀ ਉਗਾ ਸਕਦੇ ਹਾਂ। ਅਗਰ ਕਿਸਾਨ ਵੀਰੋ, ਡਾਕਟਰ ਸਾਹਿਬ ਨਾਲ ਕਹਿਣ ਦਾ ਮਤਲਬ ਇਹ ਆ ਕਿ ਜੇ ਆਪਾਂ ਇਹ ਜਿੰਨਾ ਤੁਹਾਡੇ ਕੋਲ ਜਗ੍ਹਾ ਘੱਟ ਜਾਂ ਸ਼ਹਿਰਾਂ 'ਚ ਲੋਕ ਵੀ ਰਹਿੰਦੇ ਹਾਂ, ਤਾਂ ਅਗਰ ਅਸੀਂ ਇਹ ਪੈਸਾ ਥੋੜ੍ਹਾ ਲਾ ਕੇ ਅਤੇ ਇਸੇ ਢਾਂਚਾ ਸਾਰਾ ਤਿਆਰ ਕਰ ਲੈਂਦੇ ਹਾਂ, ਤਾਂ ਸਾਨੂੰ ਸਬਜ਼ੀਆਂ ਕਿਤੇ ਵੀ ਮੁੱਲਿਆਂ ਦੀ ਲੋੜ ਨਹੀਂ ਪਊਗੀ, ਔਰ ਜੇ ਸਾਨੂੰ ਜਿਸ ਤਰੀਕੇ ਨਾਲ ਉਹ ਦੱਸ ਰਹੇ ਆ ਤਾਂ ਉਹ ਸਬਜ਼ੀਆਂ ਦੀ ਪੈਦਾਵਾਰ ਵੀ
ਵੀ ਬਹੁਤ ਜ਼ਿਆਦਾ ਵੱਧਦੀ ਹੈ ਜਿਸ ਤਰੀਕੇ ਨਾਲ ਦੱਸ ਰਿਹਾ ਡਾਕਟਰ ਸਾਹਿਬ। ਇਸ ਤੋਂ ਹੀ ਸਬਜ਼ੀਆਂ ਤੋਂ ਇਲਾਵਾ ਤੁਸੀਂ ਹੋਰ ਕੋਈ ਜਾਂ ਕਿ ਬਾਗਬਾਨੀ ਬਾਰੇ ਵੀ ਇਹ ਸਾਨੂੰ ਕਿਸਾਨਾਂ ਨੂੰ ਦੱਸੋਗੇ ਤੁਸੀਂ? ਹਾਂਜੀ, ਇਸ ਤੋਂ ਇਲਾਵਾ ਜੀ ਸਾਡੇ ਜਿਹੜਾ ਮੈਂ ਪਹਿਲਾਂ ਗੱਲ ਕੀਤੀ ਹੈ ਕਿ ਸਾਡਾ ਆਲਰੇਡੀ ਇੱਕ ਜਿਹੜਾ ਮਾਡਲ ਆ ਘਰੇਲੂ ਬਗੀਚੀ ਦਾ, ਘਰੇਲੂ ਬਗੀਚੀ ਰਿਕਮੈਂਡ ਹੋ ਚੁੱਕਾ ਔਰ ਕਾਫੀ ਲੋਕ ਜਿਹੜੇ ਆ ਸਾਡੇ ਕਿਸਾਨ ਆ ਉਹ ਇਹਨੂੰ ਅਪਣਾ ਰਹੇ ਆ। ਉਹ ਮੈਂ ਤੁਹਾਨੂੰ ਲੈ ਉਧਰ ਚੱਲਦੇ ਹਾਂ ਡਾਕਟਰ ਸਾਹਿਬ, ਜਾ ਕੇ ਦਿਖਾਉਣਾ ਜੀ ਕਿਸਾਨ ਵੀਰੋ ਤੁਹਾਨੂੰ, ਅਸੀਂ ਉਧਰ ਬਾਗਬਾਨੀ ਦੇ ਵਿੱਚ ਵੀ ਲੈ ਕੇ ਚੱਲਦੇ ਹਾਂ। ਕਿਸਾਨ ਵੀਰੋ ਤੁਸੀਂ ਆਹ ਵੇਖ ਰਹੇ ਜੇ ਬਰੋਕਲੀ ਜਿਹੜੀ ਕਿ ਅੱਜ ਕੱਲ੍ਹ ਬਹੁਤ ਜ਼ਿਆਦਾ ਮਾਰਕੀਟ ਦੇ ਵਿੱਚ ਮਹਿੰਗੀ ਮਿਲਦੀ ਆ ਬਰੋਕਲੀ, ਬਰੋਕਲੀ ਜੋ ਤੁਸੀਂ ਵੇਖ ਰਹੇ ਜੇ ਬਰੋਕਲੀ ਬਾਰੇ ਡਾਕਟਰ ਸਾਹਿਬ ਨਾਲ ਗੱਲ ਕਰਦੇ ਹਾਂ। ਡਾਕਟਰ ਸਾਹਿਬ ਜਿਹੜੀ ਬਰੋਕਲੀ ਬਹੁਤ ਸੋਹਣੀ ਮੈਂ ਵੇਖੀ ਆ ਅਤੇ ਅਸੀਂ ਆਪ ਕਈ ਵਾਰ ਲਾਉਂਦੇ ਪਰ ਸਾਡੇ ਕੋਲ ਇਸ ਤਰ੍ਹਾਂ ਦੀ ਹੁੰਦੀ ਨਹੀਂ ਆ, ਅਤੇ ਇਹਦਾ ਕਿ ਐਡੀ ਵਧੀਆ ਇਹਦਾ ਕਾਰਨ ਕੀ ਆ ਅਤੇ ਕਿਸ ਤਰ੍ਹਾਂ ਮਲੇ ਨੂੰ ਲਾਉਣਾ ਚਾਹੀਦਾ ਬਰੋਕਲੀ ਨੂੰ? ਇਹ ਜੀ ਕੁਛ ਤਾਂ ਜਿਹੜੀ ਕਿਸਮ 'ਤੇ ਵੀ ਡਿਪੈਂਡ ਕਰਦਾ ਹੈ ਜੀ। ਸਾਡੀ ਆਪਣੀ ਜਿਹੜੀ ਯੂਨੀਵਰਸਿਟੀ ਦੀ ਕਿਸਮ ਆ ਪਾਲਮ ਸਮਰਿੱਧੀ, ਨਵੀਂ ਕਿਸਮ ਹੈ ਜੀ ਪਾਲਮ ਸਮਰਿੱਧੀ। ਹਾਂਜੀ ਹਾਂਜੀ, ਇਹਦੇ ਵਿੱਚ ਜਿਹੜਾ ਸਾਡਾ ਕਿਚਨ ਗਾਰਡਨ ਮਾਡਲ ਆ ਜਾਂ ਕਿਚਨ ਗਾਰਡਨ ਜਿਹੜੀਆਂ ਕਿੱਟਾਂ ਯੂਨੀਵਰਸਿਟੀ ਸਪਲਾਈ ਕਰਦੀ ਆ ਜੀ, ਉਹਦੇ ਵਿੱਚ ਥੋੜ੍ਹੇ ਥੋੜ੍ਹੇ ਬੀਜ ਹੁੰਦੇ ਆ ਕਿਚਨ ਘਰੇਲੂ ਬਗੀਚੇ ਲਈ, ਅਸੀਂ ਉਹਦਾ ਹੀ ਮਾਡਲ ਸਾਰਾ ਲਾਇਆ, ਸਾਰੀਆਂ ਸਬਜ਼ੀਆਂ ਲੱਗੀਆਂ ਸਰਦੀਆਂ ਵਾਲੀਆਂ ਜੀ। ਔਰ ਇਹ ਜਿਹੜਾ ਸਾਡਾ 6x6 meter, 6 meter by 6 meter ਜੀ ਇਹ ਮਾਡਲ ਹੈ, ਇਹ ਮਾਡਲ ਰਿਕਮੈਂਡ ਕੀਤਾ। ਔਰ ਇਹਦੇ ਵਿੱਚ ਜਿਹੜੀਆਂ ਸਾਰਾ ਸਾਲ ਆਪਾਂ ਹੁਣ ਤਾਂ ਸਰਦੀਆਂ ਦੀਆਂ ਸਬਜ਼ੀਆਂ ਲੱਗੀਆਂ ਵਾ, ਸਾਰਾ ਸਾਲ ਅਸੀਂ ਲਗਭਗ 27 ਵੱਖ ਵੱਖ ਕਿਸਮ ਦੀਆਂ ਸਬਜ਼ੀਆਂ ਵਾ ਅਦਲਾ ਬਦਲੀ ਕਰਕੇ ਅਸੀਂ ਲੈ ਸਕਦੇ ਹਾਂ। ਔਰ ਇਹਦੇ ਨਾਲ ਲਗਭਗ ਕੋਈ 300 quintal ਜਿਹੜੀ ਸਬਜ਼ੀ ਆ, 300 kilo ਜੀ ਸਬਜ਼ੀ ਸਾਰਾ ਸਾਲ ਵਿੱਚ ਆਪਾਂ ਲੈ ਸਕਦੇ ਹਾਂ ਇੰਨੀ ਜਗ੍ਹਾ ਦੇ ਵਿੱਚ, ਇੰਨੀ ਜਗ੍ਹਾ ਵਿੱਚ 6x6 meter ਦੇ 6x6 meter। ਯਾਨੀ ਕਿਸਾਨ ਵੀਰੋ ਕਹਿੰਦੇ ਆ ਕਿ 6 meter ਉਹਨੂੰ ਜਗ੍ਹਾ ਹੋਵੇ ਅਤੇ 6x6 meter ਯਾਨੀ ਕਿ 20 foot ਉਹਨੂੰ ਤਾਂ 20 foot ਉਹਨੂੰ ਜਗ੍ਹਾ ਹੋਵੇ ਅਤੇ ਯਾਨੀ ਕਿ 3 quintal ਸਬਜ਼ੀ ਸਾਲ ਦੇ ਵਿੱਚ ਲੈ ਸਕਦੇ ਤਕਰੀਬਨ ਇੱਕ ਪਰਿਵਾਰ ਲਈ। 3 quintal ਮੈਂ ਸੋਚਦਾ ਕਿ ਤਕਰੀਬਨ ਬਹੁਤ ਆ ਰੋਜ਼ ਦੀ, 3 to 4 ਜਿਹੜੇ ਸਾਡੇ ਫੈਮਿਲੀ ਮੈਂਬਰ ਉਹਨਾਂ ਲਈ ਕਾਫੀ ਹੁੰਦੀ, ਬਹੁਤ ਆ ਉਹਨਾਂ। ਔਰ ਬਾਜ਼ਾਰੋਂ ਸਾਨੂੰ ਕੋਈ ਸਬਜ਼ੀ ਲੈਣ ਦੀ ਜ਼ਰੂਰਤ ਨਹੀਂ ਹੈ, ਬਾਕੀ ਕਿੱਟ ਤੋਂ ਇਲਾਵਾ ਜਿਹੜੀਆਂ ਦੂਜੀਆਂ ਕੁਛ ਸਾਡੀਆਂ ਜਿਹੜੀਆਂ ਪਨੀਰੀ ਨਾਲ ਜਿਹੜੀਆਂ ਸਬਜ਼ੀਆਂ ਹੁੰਦੀਆਂ ਵਾ ਜਿੱਦਾਂ ਮਿਰਚਾਂ ਹੋ ਗਈਆਂ ਜਾਂ ਗੋਭੀ ਹੋ ਗਈ, ਬੰਦ ਗੋਭੀ, ਫੁੱਲ ਗੋਭੀ, ਆਪਣਾ ਗਰਮੀ ਵਾਲੀਆਂ ਮਿਰਚਾਂ, ਟਮਾਟਰ ਜਾਂ ਸਾਡੇ ਪਿਆਜ਼ ਵਗੈਰਾ, ਇਹਨਾਂ ਦੀ ਸਾਨੂੰ ਪਨੀਰੀ ਜਿਹੜੀ ਆ ਆਪ ਬੀਜਣੀ ਪਊਗੀ। ਉਹ ਇਹਦਾ ਬੀਜ ਜਿਹੜਾ ਵਾ ਉਹ ਕਿੱਟ ਵਿੱਚ ਨਹੀਂ ਹੁੰਦਾ, ਸਾਨੂੰ ਜਾਂ ਬਾਹਰ ਕਿਸੇ ਭਰੋਸੇਯੋਗ ਜਿਹੜੀ ਕੋਈ ਨਰਸਰੀ ਆ ਉੱਥੋਂ ਸਾਨੂੰ ਇਹ ਲੈਣੀ ਪਊਗੀ। ਡਾਕਟਰ ਸਾਹਿਬ ਜਿਹੜੇ ਬੀਆਂ ਵਾਲੀਆਂ ਵਾ ਜੀ ਉਹ ਹਰ ਇੱਕ ਜਿਹੜੀ ਆ ਇਹਦੇ ਵਿੱਚ ਵਰਾਇਟੀ ਜਾਂ ਕਹਿ ਲਓ ਵੀ ਹਰ ਇੱਕ ਸਬਜ਼ੀ ਉਪਲਬਧ ਹੈ ਜੀ। ਡਾਕਟਰ ਸਾਹਿਬ ਵੇਖ ਰਹੇ ਇਹ ਬਹੁਤ ਜ਼ਿਆਦਾ ਯਾਨੀ ਕਿ ਤੁਹਾਡੀ ਜਿਹੜੀ ਸਬਜ਼ੀ ਆ ਬਹੁਤ ਜ਼ਿਆਦਾ ਮਤਲਬ ਪਾਵਰ ਮਤਲਬ ਸਟਰੋਂਗ ਆ, ਯਾਨੀ ਕਿ ਜਿੰਨੀ ਵੀ ਇਹਦੀ ਪੈਦਾਇਸ਼ ਆ ਬਹੁਤ ਵਧੀਆ ਲੱਗਦੀ ਆ। ਇਹਦੇ ਵਾਸਤੇ ਕੋਈ ਸਪੈਸ਼ਲ ਤਿਆਰੀ ਕਰਨੀ ਪੈਂਦੀ ਜਾਂ ਤੁਹਾਡੇ ਵੇਖੋ ਕੋਈ ਚੀਜ਼ ਆ ਪਾਲ ਕੇ ਜਾਂ ਕੋਈ ਚੀਜ਼ ਦਿਸ ਰਹੀ ਹੈ ਬਹੁਤ ਹੀ ਵਧੀਆ ਆ? ਉਹ ਗੋਭੀ ਬੰਦ ਗੋਭੀ ਵੇਖ ਰਹੇ ਹਾਂ, ਇਹ ਤੁਹਾਡੀ ਬਰੋਕਲੀ ਵੇਖ ਰਹੇ ਹਾਂ। ਨਾ ਜੀ ਤਿਆਰੀ ਕੋਈ ਖਾਸ ਨਹੀਂ, ਥੋੜ੍ਹੀ ਜਿਹੀ ਪਲੈਨਿੰਗ ਕਰਨੀ ਪੈਂਦੀ ਹੈ ਇੱਕ ਇਹਦੇ ਵਿੱਚ ਜਿੰਨਾ ਵੱਧ ਤੋਂ ਵੱਧ ਅਸੀਂ ਜਿਹੜੀ ਆ ਰੂੜੀ 'ਚ, ਕਿਉਂਕਿ ਬਾਜ਼ਾਰ ਦੀ ਆਪਾਂ ਗੱਲ ਕਰੀਏ ਤਾਂ ਉੱਥੋਂ ਜਿਹੜੀ ਸਬਜ਼ੀਆਂ ਖਾਸ ਤੌਰ 'ਤੇ ਜਿਹੜੀਆਂ ਗਰਮੀ ਦੀਆਂ ਸਬਜ਼ੀਆਂ ਜੀ ਉਹਦੇ ਵਿੱਚ ਬਹੁਤ ਜ਼ਿਆਦਾ ਸਪਰੇਆਂ ਹੁੰਦੀਆਂ, ਕੀੜੇ ਮਾਰ ਦਵਾਈਆਂ ਜਾਂ ਦੂਜੀਆਂ ਜਿਹੜੀਆਂ ਸਪਰੇਆਂ ਕਾਫੀ ਜਾ ਰਹੀਆਂ ਹੁੰਦੀਆਂ ਜੀ। ਔਰ ਉਸ ਤੋਂ ਬਚਣ ਲਈ ਅਸੀਂ ਇਹ ਜਿਹੜਾ ਮਾਡਲ ਆ ਜਾਂ ਕਹਿ ਲਓ ਵੀ ਉਹ ਜਿਹੜਾ ਕਿਚਨ ਗਾਰਡਨ ਰੂਫ ਟੋਪ ਦਾ ਮਾਡਲ ਜਾਂ ਇਹ ਕਿਚਨ ਗਾਰਡਨ ਦਾ ਮਾਡਲ ਜੀ ਇਹ ਆਪਾਂ ਦਿੱਤਾ ਵਾ ਯੂਨੀਵਰਸਿਟੀ ਨੇ, ਔਰ ਮੇਨ ਪਰਪਸ ਇਹਦਾ ਹੀ ਇਹੋ ਆ ਕਿ ਸਾਨੂੰ ਬਾਹਰੋਂ ਸਬਜ਼ੀਆਂ ਨਾ ਲੈਣੀਆਂ ਪੈਣ। ਔਰ ਇਹਦੇ ਵਿੱਚ ਵੀ ਮੈਂ ਗੱਲ ਆਪਣੀ ਤੁਹਾਡੀ ਪਲੈਨਿੰਗ ਦੀ ਗੱਲ ਹੋਈ ਸੀ ਜੀ ਕਿ ਰੂੜੀ ਦੀ ਖਾਦ ਪਾਓ ਜੇ ਲੋੜ ਪੈਣ 'ਤੇ, ਦੂਜੀ ਥੋੜ੍ਹੀ ਬਹੁਤੀ ਆਪਾਂ ਜਿਹੜੇ ਸੁਪਰ ਖਾਦ ਜਾਂ ਡਾਇਆ ਥੋੜ੍ਹੀ ਬਹੁਤੀ ਜੋ ਸਾਡੀ ਰਿਕਮੈਂਡੇਸ਼ਨ ਹੈ ਜੀ ਉਹ ਅਸੀਂ ਥੋੜ੍ਹੀ ਬਹੁਤ ਪਾ ਸਕਦੇ ਹਾਂ ਜੀ। ਅਸੀਂ ਪੂਰਾ ਆਪਣੀ ਰਿਕਮੈਂਡੇਸ਼ਨ ਦੇ ਹਿਸਾਬ ਨਾਲ ਚੱਲਦੇ ਹਾਂ, ਜੋ ਸਾਡੀਆਂ ਸਿਫਾਰਿਸ਼ ਹੁੰਦੀਆਂ ਜੋ ਸਾਡੀ ਕਿਤਾਬ ਵਿੱਚ ਸਬਜ਼ੀਆਂ ਦੀ ਕਿਤਾਬ ਵਿੱਚ ਜੋ ਵੀ ਦਿੱਤਾ ਗਿਆ ਉਹਦੇ ਹਿਸਾਬ ਨਾਲ ਚੱਲਦੇ ਹਾਂ ਜੀ। ਔਰ ਪ੍ਰੋਪਰ ਜਿਹੜੀ ਇਹ ਸਪੇਸਿੰਗ ਆ ਜੀ ਬੂਟੇ ਤੋਂ ਬੂਟਾ ਜਾਂ ਲਾਈਨ ਤੋਂ ਲਾਈਨ ਉਹਦਾ ਬੜਾ ਖਿਆਲ ਰੱਖਿਆ ਜਾਂਦਾ ਵਾ ਜੀ।
ਸਬਜ਼ੀਆਂ ਜਿਹੜੀਆਂ ਵਾ ਉਹ ਸਾਡੇ ਬੈਡਾਂ 'ਤੇ ਹੁੰਦੀਆਂ ਜੀ, ਕੁਝ ਅਸੀਂ ਉੱਦਾਂ ਸਿੱਧੀਆਂ ਫਲੈਟ ਲਾਉਂਦੇ ਹਾਂ ਜੀ, ਐਜ਼ ਪਰ ਰਿਕਮੈਂਡੇਸ਼ਨ ਥੋੜ੍ਹੀ ਬਹੁਤੀ ਅਸੀਂ ਚੇਂਜ ਕਰ ਸਕਦੇ ਹਾਂ ਜੀ। ਔਰ ਮੇਨ ਇਹ ਸਾਡੀ, ਮੈਂ ਦੱਸਿਆ ਵੀ ਇਹ ਬਹੁਤ ਹੀ ਵਧੀਆ ਵਰਾਇਟੀ ਹੈ ਸਾਡੇ ਹਾਈਬ੍ਰਿਡ। ਇਹਨਾਂ ਨੂੰ ਬਹੁਤ ਹੀ ਸਪਰੇਵਾਂ ਵਗੈਰਾ 'ਤੇ ਜਾਂ ਸਪਰੇ ਵੇਖੋ ਜੀ, ਮੈਂ ਗੱਲ ਕੀਤੀ ਕਿ ਜਿਹੜੀ ਸਰਦੀਆਂ ਵਾਲੀਆਂ ਸਬਜ਼ੀਆਂ ਇਹਦੇ ਵਿੱਚ ਵੈਸੇ ਵੀ ਸਪਰੇ ਦੀ ਜਿਹੜੀ ਬਾਜ਼ਾਰ ਵਿੱਚ ਸਬਜ਼ੀ ਆ ਰਹੀ ਹੈ ਉਹਦੇ ਵਿੱਚ ਵੀ ਘੱਟ ਸਪਰੇ ਦੀ ਲੋੜ, ਘੱਟ ਸਪਰੇ ਹੁੰਦੀ ਆ। ਔਰ ਗਰਮੀਆਂ ਵਾਲੀਆਂ ਸਬਜ਼ੀਆਂ ਵਿੱਚ ਜ਼ਿਆਦਾ ਪ੍ਰੋਬਲਮ ਆਉਂਦੀ ਹੈ, ਉਹਦੇ ਵਿੱਚ ਸਪਰੇਆਂ ਬਹੁਤ ਜ਼ਿਆਦਾ। ਡਾਕਟਰ ਸਾਹਿਬ ਸਾਹਮਣੇ ਜਿਹੜਾ ਉਹ ਕੀ ਹੈਗਾ ਤੁਸੀਂ? ਇਹ ਵੀ ਸਾਡਾ ਜੀ ਬਾਗ ਦਾ ਹੈਗਾ ਵਾ ਸਾਰਾ, ਜਿਹੜਾ ਸਬਜ਼ੀਆਂ ਦਾ ਮਾਡਲ ਹੈ ਉਦਾਂ ਬਾਗ ਦਾ ਆਪਣੇ ਜ਼ਿਮੀਦਾਰਾਂ ਲਈ ਜੀ, ਕਿਸਾਨ ਵੀਰਾਂ ਲਈ ਥੋੜ੍ਹਾ ਜਿਹਾ ਏਰੀਆ ਅਸੀਂ ਕਹਿੰਦੇ ਹਾਂ ਵੀ ਆਪਣੇ ਘਰੇਲੂ ਵਰਤੋਂ ਲਈ ਬਾਗ ਲਾਉਣ ਜੀ। ਔਰ ਇਹ ਬਾਗ ਜਿਹੜਾ ਵਾ ਜਿੱਦਾਂ ਸਬਜ਼ੀ ਦਾ ਏਰੀਆ 6 ਮੀਟਰ ਬਾਈ 6 ਮੀਟਰ ਸੀ ਜੀ, ਇਹ ਥੋੜ੍ਹਾ ਵੱਧ ਆ, 1.25 ਕਨਾਲ ਏਰੀਆ ਵਾ, ਮਤਲਬ 25 ਮੀਟਰ ਬਾਈ 25 ਮੀਟਰ ਜੀ, 625 ਸਕੁਅਰ ਮੀਟਰ ਹੋ ਗਿਆ, 1.25 ਕਨਾਲ ਹੋ ਗਿਆ, 1.25 ਕਨਾਲ ਦੇ ਵਿੱਚ। ਹਾਂਜੀ, ਇਹਦੇ ਵਿੱਚ ਲਗਭਗ ਜਿਹੜੇ 21 ਤਰ੍ਹਾਂ ਦੇ ਫਲਦਾਰ ਬੂਟੇ। ਹੁਣ ਤੁਹਾਨੂੰ ਜਿਹੜੀ ਕਿ ਇੱਕ ਆਮ ਪਰਿਵਾਰ ਜਾਂ ਇੱਕ ਘਰ ਵਾਸਤੇ ਖਾਣ ਵਾਸਤੇ ਜੋ ਬਾਗਬਾਨੀ ਕਹਿ ਦਿੰਦੇ ਹਾਂ ਜਾਂ ਫਰੂਟ ਹੈ ਜਿਹੜਾ ਉਹ ਕਿਸ ਤਰ੍ਹਾਂ ਲੈ ਸਕਦੇ ਹਾਂ, ਆਪਾਂ ਡਾਕਟਰ ਸਾਹਿਬ ਨਾਲ ਗੱਲ ਕਰ ਰਹੇ ਹਾਂ। ਡਾਕਟਰ ਸਾਹਿਬ, ਇਹਨਾਂ ਬਾਰੇ ਥੋੜ੍ਹਾ ਚੰਨ ਪਾਓਗੇ ਕਿ ਕਿਸ ਤਰ੍ਹਾਂ ਮਤਲਬ ਅਸੀਂ ਇਹਦਾ ਕਿੰਨੀ ਜਗ੍ਹਾ ਚਾਹੀਦੀ ਹੈ ਅਤੇ ਕਿਸ ਤਰ੍ਹਾਂ ਇੱਕ ਲੈ ਸਕਦੇ ਹਾਂ ਆਪਾਂ ਇਹ ਸਾਰੀ ਫਸਲ? ਇਹ ਜੀ ਜਿਹੜਾ ਸਾਹਮਣੇ ਦਿਸ ਰਿਹਾ ਵਾ ਇਹ ਸਾਡੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਵੱਲੋਂ ਜੀ ਇੱਕ ਫਲਾਂ ਦੀ ਬਗੀਚੀ ਦਾ ਮਾਡਲ ਸਾਡਾ ਤਿਆਰ ਕੀਤਾ ਗਿਆ ਵਾ ਜੀ। ਇਹਦੇ ਵਿੱਚ ਇਹ ਖਾਸ ਤੌਰ 'ਤੇ ਜਿਹਨਾਂ ਕੋਲ ਜ਼ਮੀਨ ਹੈਗੀ, ਜਿਹੜੇ ਸਾਡੇ ਜ਼ਿਮੀਦਾਰ ਆ ਜੀ, ਕਿਸਾਨ ਵੀਰ ਆ ਜੀ, ਉਹਨਾਂ ਲਈ ਆ ਕਿ ਘੱਟੋ ਘੱਟ ਥੋੜ੍ਹਾ ਜਿਹਾ ਏਰੀਆ ਜਿੱਦਾਂ ਅਸੀਂ ਸਬਜ਼ੀ ਲਈ ਕਹਿੰਦੇ ਹਾਂ ਥੋੜ੍ਹਾ ਜਿਹਾ ਬਾਗਾਂ ਲਈ ਵੀ ਬਚਾ ਕੇ ਰੱਖਣਾ ਚਾਹੀਦਾ ਵਾ। ਇਹ ਕੋਈ 1.25 ਕਨਾਲ ਦਾ ਮਾਡਲ ਹੈ ਜੀ ਜੀ, 25 ਮੀਟਰ ਬਾਈ 25 ਮੀਟਰ ਜੀ। ਔਰ ਇਹਦੇ ਵਿੱਚ ਹਰ ਇੱਕ ਤਰ੍ਹਾਂ ਦੇ ਫਲਦਾਰ ਬੂਟੇ ਜਿਹੜੇ ਆ ਉਹ ਅਸੀਂ ਲਾ ਸਕਦੇ ਹਾਂ ਜੀ। ਔਰ ਇਹਦੇ ਵਿੱਚ 21 ਤਰ੍ਹਾਂ ਦੇ ਫਲਦਾਰ ਬੂਟੇ ਵੱਖੋ ਵੱਖ ਤਰ੍ਹਾਂ ਦੇ ਜਿਹੜੇ ਲੈ ਸਕਦੇ ਅਸੀਂ ਉਹ ਲੈ ਸਕਦੇ ਹਾਂ। ਇਹਦੇ ਵਿੱਚ ਜਿੱਦਾਂ 9 ਬੂਟੇ ਅੰਗੂਰ ਦੇ ਆਪਾਂ ਲਗਾਏ ਆ ਜੀ, ਇਸੇ ਤਰ੍ਹਾਂ ਹੀ ਅੰਬ ਦੇ 2 ਬੂਟੇ ਜਾਂ 1 ਲਾ ਸਕਦੇ ਹਾਂ। ਇਸ ਤਰ੍ਹਾਂ ਮਿੱਠਾ ਵਾ, ਗਲਗਲ ਆ, ਆਂਵਲਾ ਵਾ, ਨਾਸ਼ਪਤੀ ਆ, ਅਲੂਚਾ, ਆੜੂ, ਫਾਲਸਾ ਜੀ, ਕਰੌਂਦਾ, ਚੀਕੂ ਜੀ, ਅਮਰੂਦ, ਮਤਲਬ ਹਰ ਇੱਕ ਤਰ੍ਹਾਂ ਜਿਹੜੇ ਅਸੀਂ 2 ਤਰ੍ਹਾਂ ਦੇ ਫਲਦਾਰ ਬੂਟੇ ਕਹਿੰਦੇ ਹਾਂ ਜੀ ਜੀ। ਇੱਕ ਤਾਂ ਹੁੰਦੇ ਆ ਪੱਤਝੜੀ ਫਲਦਾਰ ਬੂਟੇ ਜੀ, ਔਰ ਦੂਸਰੇ ਹੁੰਦੇ ਆ ਸਦਾਬਹਾਰ ਫਲਦਾਰ ਬੂਟੇ ਜੀ। ਜਿਹੜੇ ਪੱਤਝੜੀ ਫਲਦਾਰ ਬੂਟੇ ਉਹ ਆਪਣੇ ਜਿੱਦਾਂ ਹੁਣ ਠੰਡ ਦਾ ਮੌਸਮ ਹੈ ਜੀ, ਪੱਤਝੜ ਦੀ ਰੁੱਤ ਤੋਂ ਲੈ ਕੇ ਠੰਡ ਸਾਰੀ ਵਿੱਚ ਉਹ ਆਪਣਾ ਪੱਤੇ ਝਾੜ ਲੈਂਦੇ ਆ। ਉਹਦੇ ਵਿੱਚ ਸਾਡਾ ਆਲੂਚਾ ਆ ਜਾਂਦਾ ਵਾ, ਜਾਂ ਜਿਹਨੂੰ ਆਪਾਂ ਆਲੂ ਬੁਖਾਰਾ ਕਹਿ ਦਿੰਦੇ ਹਾਂ, ਆੜੂ, ਨਾਸ਼ਪਤੀ ਜਾਂ ਨਾਖ ਜੀ, ਇਸੇ ਤਰ੍ਹਾਂ ਅੰਗੂਰ ਹੈ ਸਾਡਾ ਜੀ, ਔਰ ਫਾਲਸਾ ਜੀ, ਸਾਰੇ ਜਿਹੜੇ ਆਪਣੇ ਪੱਤੇ ਝਾੜ ਲੈਂਦੇ ਆ। ਔਰ ਇਹਨਾਂ ਨੂੰ ਲਾਉਣ ਦਾ ਟਾਈਮ ਜਿਹੜੇ ਸਾਡੇ ਪੱਤਝੜੀ ਫਲਦਾਰ ਬੂਟੇ ਆ ਇਹਨਾਂ ਨੂੰ ਅਸੀਂ ਜਨਵਰੀ ਦੇ ਮਹੀਨੇ ਲਾਉਂਦੇ ਹਾਂ ਜੀ, ਦਸੰਬਰ ਜਨਵਰੀ ਵਿੱਚ ਲਾਉਂਦੇ ਹਾਂ, ਜਿਹਨੂੰ ਬਸੰਤ ਰੁੱਤ ਵੀ ਕਹਿੰਦੇ। ਇਹ ਤੋਂ ਪਹਿਲਾਂ ਜਾਂ ਬਸੰਤ ਤੋਂ ਪਹਿਲਾਂ, ਫੁਟਾਰੇ ਤੋਂ ਪਹਿਲਾਂ ਇਹਨਾਂ ਨੂੰ ਸਾਰਾ ਹੀ ਲਾਉਂਦੇ ਹਾਂ। ਜਨਵਰੀ ਦਸੰਬਰ ਜਨਵਰੀ ਵਿੱਚ ਲਾਵਾਂਗੇ ਅਤੇ ਜਿਹੜੇ ਆ ਫਰਵਰੀ ਮਾਰਚ ਵਿੱਚ ਇਹਨਾਂ ਦਾ ਨਵੀਂ ਜਿਹੜੀ ਗਰੋਥ ਆ ਫੁਟਾਰਾ ਸ਼ੁਰੂ ਹੋ ਜੂਗਾ ਜੀ। ਔਰ ਬਾਕੀ ਆਪਣੇ ਹਿਸਾਬ ਨਾਲ ਫਿਰ ਅਗਾਂਹ ਅੱਗੇ ਜਾ ਕੇ ਜਦੋਂ ਠੰਡ ਸ਼ੁਰੂ ਹੋ ਗਈ ਫਿਰ। ਡਾਕਟਰ ਸਾਹਿਬ, ਆਹ ਜਿਹੜਾ ਆਹ ਬੂਟਾ ਅਸੀਂ ਵੇਖ ਰਹੇ ਹਾਂ, ਆਹ ਬੂਟਾ ਹੈ ਕਦਾ ਹੈ ਜੀ? ਇਹ ਮਿੱਠਾ ਜੀ, ਇਹਨੂੰ ਮਿੱਠਾ ਸਿਟਰਸ ਫੈਮਲੀ ਆਉਂਦੀ ਹੈ, ਸਿਟਰਸ ਗਲਗਲ ਦੇ ਵਿੱਚ ਇਹ ਜਾਨੀ ਕਿ ਆਉਂਦੀ ਹੈ, ਗਲਗਲ ਜਾਂ ਮਿੱਠਾ, ਗਲਗਲ ਹੋ ਰਿਹਾ, ਮਿੱਠਾ ਹੋ ਰਿਹਾ, ਇਸ ਤਰ੍ਹਾਂ ਕਿੰਨੂ ਆ। ਸਰ ਇਹ ਮਿੱਠੇ ਦਾ ਕੀ ਫਾਇਦਾ ਹੁੰਦਾ ਡਾਕਟਰ ਸਾਹਿਬ, ਫਾਇਦਾ ਜੇ ਇੱਕ ਪਰਿਵਾਰਕ ਤੌਰ 'ਤੇ ਇਹਨੂੰ ਵੀ ਲਈਏ ਤਾਂ? ਇਹ ਸਾਰੇ ਜੂਸੀ ਹੁੰਦਾ ਜੀ, ਸਿਟਰਸ ਫੈਮਲੀ ਜਿੰਨੇ ਵੀ ਆ, ਇਹ ਸਿਟਰਸ ਹੈ ਸਾਰੇ ਜੂਸੀ ਨੇ, ਐਸਿਡਿਟੀ ਪਲੱਸ ਇਹਨਾਂ ਸਵੀਟਨੈਸ ਕਾਫੀ ਆ। ਤੁਸੀਂ ਤਾਂ ਸੰਤਰਾ ਖਾਂਦੇ ਆਪਾਂ ਜਾਂ ਕਿੰਨੂ ਖਾਂਦੇ ਆ, ਉਸੇ ਤਰ੍ਹਾਂ ਇਹ ਗਰੁੱਪ ਕਾਫੀ ਵੱਡਾ ਵਾ, ਇਹਦੇ ਵਿੱਚ ਕਾਫੀ ਜ਼ਿਆਦਾ ਆ ਜਿਹੜੀ ਸਿਟਰਸ ਫੈਮਲੀ ਬਹੁਤ ਵੱਡੀ ਆ, ਫੈਮਲੀ ਬਹੁਤ ਵੱਡੀ। ਜਿੱਦਾਂ ਨਿੰਬੂ ਸਾਡਾ 12-ਮਾਸੀ ਨਿੰਬੂ ਜਾਂ ਕਾਗਜੀ ਨਿੰਬੂ, ਇਸੇ ਤਰ੍ਹਾਂ ਗ੍ਰੇਪ ਫਰੂਟ ਆਉਂਦਾ ਵਾ ਜੀ, ਇਹ 'ਚ ਕਾਫੀ ਕੁਝ ਹੈਗਾ ਵਾ, ਮਤਲਬ ਬੜੇ ਨਿਊਟ੍ਰੀਸ਼ੀਅਸ ਔਰ ਬਹੁਤ। ਸਾਹਮਣੇ ਜਿਹੜਾ ਬੂਟਾ ਆ ਇਹ ਗਲਗਲ ਆ ਜੀ,
ਇਹ ਗਲਗਲ ਆ, ਇਹ ਤਿੰਨੇ ਗਲਗਲ ਜਾਂ ਮਿੱਠਾ, ਯਾਨੀ ਕਿ ਫੈਮਿਲੀ ਦੇ ਵਿੱਚ ਜਿਹੜੇ ਤੁਸੀਂ ਮਤਲਬ ਕਿ ਦੱਸਿਆ ਆ ਕਿ ਜਿਹੜੇ ਫੈਮਿਲੀ ਦੇ ਵਿੱਚ ਹੈ, ਤੁਸੀਂ ਡਾਕਟਰ ਸਾਹਿਬ ਨੂੰ ਥੋੜ੍ਹਾ ਫੇਸ ਕਰ ਲਓ ਕਿ ਤੁਹਾਡਾ ਫੇਸ ਇੱਧਰੋਂ ਹੁਣ ਸਹੀ ਆ ਰਿਹਾ, ਕਿਉਂਕਿ ਬੈਕ ਸਾਈਡ 'ਤੇ ਉਹ ਦਿਸ ਰਿਹਾ ਆ, ਅਤੇ ਇਹ ਸਾਰੇ ਯਾਨੀ ਕਿ ਇੱਕ ਪਰਿਵਾਰ ਵਾਸਤੇ ਜਿਹੜੀ ਤੁਸੀਂ ਬਾਗ ਬਣੀ ਤਕਰੀਬਨ? ਹਾਂਜੀ, ਤਿੰਨ ਤੋਂ ਚਾਰ ਜਿੱਦਾਂ ਸਬਜ਼ੀ ਦੀ ਆਪਾਂ ਗੱਲ ਕਰਦੇ ਹਾਂ ਜੀ, ਚਾਰ ਤੋਂ ਲੈ ਕੇ ਤਿੰਨ ਚਾਰ ਜਿਹੜੇ ਪਰਿਵਾਰਕ ਜੀ ਸਾਡੇ ਜੀ, ਉਹਨਾਂ ਲਈ ਸਾਰਾ ਸਾਰੇ ਇੱਥੋਂ ਜਿਹੜੀ ਆ ਫਲਾਂ ਦੀ ਸਾਡੀ ਲੋੜ ਪੂਰੀ ਹੋ ਜਾਂਦੀ ਆ ਜੀ, ਔਰ ਜਿਹੜੀ ਕਿ ਸਾਡੀ ਘੱਟ ਤੋਂ ਘੱਟ ਅਸੀਂ ਜਿਹੜੀ ਆ ਕੋਈ ਕੈਮੀਕਲ ਜਾਂ ਕੋਈ ਸਪਰੇਅ ਜੀ ਉਹ ਇਹਨਾਂ 'ਤੇ ਕੀਟਨਾਸ਼ਕ ਜਾਂ ਜਿਹੜੀਆਂ ਫੰਗੀਸਾਈਡ ਆ ਉਹ ਯੂਜ਼ ਕਰਨੀ ਆ, ਘੱਟ ਤੋਂ ਘੱਟ ਫੰਗੀਸਾਈਡ ਜੋ ਵੀ ਕੈਮੀਕਲ ਯੂਜ਼ ਕਰਦੇ ਘੱਟ ਤੋਂ ਘੱਟ ਕਰਨਾ। ਹਾਂਜੀ ਹਾਂਜੀ, ਬਾਕੀ ਸਾਰੇ ਲੱਗੇ ਜੀ, ਅਮਰੂਦ ਵੀ ਦੋ ਤਰ੍ਹਾਂ ਦੇ ਲੱਗੇ ਆ, ਔਰ ਮੈਂ ਇੱਕ ਗੱਲ ਜਿਹੜੀ ਕਰ ਰਿਹਾ ਸੀ ਕਿ ਜਿਹੜੇ ਆ ਜਿੱਦਾਂ ਪੱਤਝੜੀ ਦੀ ਆਪਾਂ ਗੱਲ ਕੀਤੀ ਆ ਬੂਟਿਆਂ ਦੀ ਜੀ, ਇਸੇ ਤਰ੍ਹਾਂ ਦੂਜੇ ਸਦਾਬਹਾਰ ਫਲਦਾਰ ਬੂਟੇ ਹੁੰਦੇ ਆ ਜੀ, ਬਾਕੀ ਉਹਨਾਂ ਜਿਹੜੇ ਮੈਂ ਪਹਿਲਾਂ ਬੋਲੇ ਆ ਉਹ ਤੋਂ ਇਲਾਵਾ ਜਿਸ ਤਰ੍ਹਾਂ ਸਾਡੇ ਆ ਸਾਰੀ ਨਿੰਬੂ ਜਾਤੀ ਆ ਗਈ, ਸਿਟਰਸ ਫੈਮਿਲੀ ਜੀ, ਅੰਬ, ਲੀਚੀ, ਆਪਣਾ ਦੂਸਰਾ ਅਮਰੂਦ ਵਗੈਰਾ ਜੀ, ਇਹ ਸਾਰੇ ਜਿਹੜੇ ਆ ਇਹਨਾਂ ਨੂੰ ਅਸੀਂ ਦੋ ਟਾਈਮ ਇਹਨਾਂ ਦੇ, ਕਿਉਂਕਿ ਇਹ ਪੱਤੇ ਨਹੀਂ ਝਾੜਦੇ ਆਪਣੇ ਜੀ, ਫਰਵਰੀ ਮਾਰਚ ਔਰ ਜੁਲਾਈ ਅਗਸਤ ਜੀ, ਔਰ ਸਭ ਤੋਂ ਵਧੀਆ ਜਿਹੜਾ ਟਾਈਮ ਇਹਨਾਂ ਦੇ ਚੱਲਣ ਦਾ ਜਿਹੜੇ ਆ ਸਦਾਬਹਾਰ ਫਲਦਾਰ ਬੂਟੇ ਆ ਜੀ, ਉਹ ਹੈਗਾ ਜੀ ਆਪਣਾ ਇਹੋ ਹੀ ਆ ਜਿਹੜਾ ਜੂਨ ਜੁਲਾਈ, ਜਦੋਂ ਇੱਕ ਦੋ ਮੀਂਹ ਪੈ ਜਾਣ, ਬਾਰਿਸ਼ਾਂ ਹੋ ਜਾਣ, ਔਰ ਜਿਹੜੀ ਆ ਹਵਾ ਜਾਂ ਮੌਸਮ ਵਿੱਚ ਕਾਫੀ ਨਮੀ ਹੋਵੇ ਜੀ, ਇਹ ਬੂਟੇ ਉਸ ਟਾਈਮ ਬਹੁਤ ਵਧੀਆ, ਤੁਸੀਂ ਕਹਿ ਲਓ ਕਿ ਜੁਲਾਈ ਅਗਸਤ ਸਤੰਬਰ ਤੱਕ ਆਪਾਂ ਬੂਟੇ। ਇਹਨਾਂ ਨੂੰ ਸਾਰਿਆਂ ਨੂੰ ਆਪਾਂ ਕੋਈ ਦੇਸੀ ਖਾਦਾਂ ਵੀ ਪਾ ਸਕਦੇ ਹਾਂ ਜੀ, ਮਤਲਬ ਰੂੜੀ ਐਰਾ ਵਗੈਰਾ? ਰੂੜੀ ਸਬਜ਼ੀਆਂ ਨੂੰ ਵੀ ਅਤੇ ਫਲਾਂ ਨੂੰ ਵੀ ਰੂੜੀ ਜਿੰਨੀ ਬੈਟਰ ਵੱਧ ਤੋਂ ਵੱਧ ਪੈਂਦੀ ਆ, ਜਿੰਨੀ ਸਾਡੀ ਰਿਕਮੈਂਡੇਸ਼ਨ ਆ ਉਹ ਪਾਓ ਪ੍ਰਤੀ ਬੂਟੇ ਦੇ ਹਿਸਾਬ ਨਾਲ, ਸਾਰੇ ਵੱਖੋ ਵੱਖ ਜਿੰਨੇ ਵੀ ਫਲਦਾਰ ਬੂਟੇ ਆ ਉਹਨਾਂ ਦੀ ਰੂੜੀ ਦੀ। ਡਾਕਟਰ ਸਾਹਿਬ ਜਿਹੜੀ ਤੁਸੀਂ ਰਿਕਮੈਂਡ ਕਰਦੇ ਜੀ, ਫਿਰ ਇਹ ਜੇ ਕਿਸੇ ਘਰੇਲੂ ਬੰਦਿਆਂ ਨੇ ਵੀ ਲਾਉਣੇ ਜਾਂ ਕਿਸਾਨਾਂ ਲਾਉਣੇ, ਤਾਂ ਉਹ ਕੋਈ ਤੁਹਾਡੀ ਕਿਤਾਬ ਆ? ਹਾਂਜੀ ਬਿਲਕੁਲ ਜੀ ਬਿਲਕੁਲ, ਯੂਨੀਵਰਸਿਟੀ ਹਰ ਇੱਕ ਜਿਹੜੀ ਆ ਸਾਡੀ ਫਸਲ ਆ, ਚਾਹੇ ਉਹ ਹਾੜੀ ਦੀਆਂ ਫਸਲਾਂ ਵਾ ਜੀ, ਚਾਹੇ ਸਾਉਣੀ ਦੀਆਂ ਫਸਲਾਂ ਵਾ, ਫਲਾਂ ਦੀ ਕਿਤਾਬ ਹੈਗੀ ਆ, ਸਾਡੇ ਸਬਜ਼ੀਆਂ ਦੀ ਕਿਤਾਬ ਆ, ਖੁੰਬਾਂ ਦੀ ਕਿਤਾਬ ਆ, ਲਿਟਰੇਚਰ ਬਹੁਤ ਯੂਨੀਵਰਸਿਟੀ ਦਾ ਕਾਫੀ ਜ਼ਿਆਦਾ ਵਾ ਜੀ, ਹਰ ਇੱਕ ਕਰੋਪ 'ਤੇ, ਖੁੰਬਾਂ 'ਤੇ ਆ, ਸ਼ਹਿਦ ਦੀਆਂ ਮੱਖੀਆਂ 'ਤੇ ਆ ਜੀ, ਉਹਦੇ ਵਿੱਚ ਸਾਰੀ ਡਿਟੇਲ ਦਿੱਤੀ ਹੁੰਦੀ ਆ ਵੀ ਕਿਹੜੀ ਖਾਦ ਤੁਸੀਂ ਕਦੋਂ, ਕਿਹੜੀ ਕਿੰਨੀ ਉਮਰ ਦਾ ਬੂਟਾ ਹੋਵੇ ਜੀ, ਕਿੰਨੀ ਸਪੇਸਿੰਗ 'ਤੇ ਆਪਾਂ ਲਾਉਣਾ ਵਾ, ਕਦੋਂ ਲਾਉਣਾ ਵਾ, ਕਿਹੜੀ ਖਾਦ ਪਾਉਣੀ ਆ, ਯੂਰੀਆ ਜਾਂ DAP ਜੋ ਵੀ ਆ, ਸਾਰੀ ਡਿਟੇਲ ਉਹਦੇ ਵਿੱਚ, ਜਾਂ ਇਹਨੂੰ ਕਿਹੜੀ ਸਪਰੇਅ ਕਰਨੀ, ਕਿਹੜਾ ਕੀੜਾ ਮਕੌੜਾ, ਕਿਹੜੀ ਬਿਮਾਰੀ ਕਦੋਂ ਪੈਣੀ ਆ ਜੀ, ਔਰ ਉਹਦੇ ਜਿਹੜੇ ਸਿਮਟਮ ਕੀ ਆ ਜੀ, ਔਰ ਉਹਨੂੰ ਸਪਰੇਅ ਕਿੱਦਾਂ ਕੰਟਰੋਲ ਕੀਤਾ ਜਾਂਦਾ, ਇਸ ਪੂਰੀ ਡਿਟੇਲ, ਔਰ ਜਿਹੜੀ ਸਾਡੀਆਂ ਕਿਤਾਬਾਂ ਵਾ ਇਹ ਸਾਡੇ ਜਿੰਨੇ ਵੀ ਸਾਡੇ ਸੈਂਟਰ ਆ ਜੀ ਯੂਨੀਵਰਸਿਟੀ ਤੋਂ ਤਾਂ ਮਿਲਦੀਆਂ ਮਿਲਦੀਆਂ ਜੀ, ਬਾਕੀ ਜਿੰਨੇ ਵੀ KVK ਜਾਂ ਹਰ ਇੱਕ ਜ਼ਿਲ੍ਹੇ ਵਿੱਚ ਲਗਭਗ KVK ਜਾਂ ਫਾਰਮ ਸਲਾਹਕਾਰ ਸੇਵਾ ਕੇਂਦਰ ਜਾਂ ਸਾਡੇ ਹੋਰ ਜਿਹੜੇ ਰਿਸਰਚ ਸੈਂਟਰ ਆ ਜੀ, ਇੱਥੋਂ ਅਸੀਂ ਕਿਤਾਬਾਂ ਜਿਹੜੇ ਸਾਡੇ ਕਿਸਾਨ ਵੀਰ ਆ ਉਹ ਲੈ ਸਕਦੇ ਆ, ਬੜਾ ਵਾਜਬ ਰੇਟ 'ਤੇ ਮਿਲ ਜਾਂਦੇ ਆ। ਕਿਸਾਨ ਵੀਰੇ, ਤੁਸੀਂ ਵੇਖ ਰਹੇ ਜੇ ਕਿ ਅਸੀਂ ਜੇ ਤੁਹਾਡੇ ਨਾਲ ਡਾਕਟਰ ਸਾਹਿਬ ਜਿਹੜੀਆਂ ਗੱਲਾਂ ਬਾਤਾਂ ਕਰ ਰਹੇ ਹਾਂ, ਇਹ ਜ਼ਰੂਰੀ ਨਹੀਂ ਕਿ ਕਿਸਾਨਾਂ ਵਾਸਤੇ ਵੱਡੇ ਲੈਵਲ 'ਤੇ, ਹਰ ਪਰਿਵਾਰ 'ਤੇ ਛੋਟੇ ਲੈਵਲ 'ਤੇ ਵੀ, ਇੱਕ ਪਰਿਵਾਰਕ ਤੌਰ 'ਤੇ ਵੀ, ਇਹ ਜਿਹੜੀਆਂ ਗੱਲਾਂ ਬੜੀਆਂ ਸਾਂਭਣ ਵਾਲੀਆਂ ਸੁਣਨ ਵਾਲੀਆਂ ਕਿ ਅਸੀਂ ਅੱਜ ਕੱਲ੍ਹ ਸਭ ਤੋਂ ਵੱਡੀ ਗੱਲ ਆ ਸਿਹਤ ਜਿਹੜੀ ਆ ਕਿ ਸਿਹਤ ਜਿਹੜੀ ਆ ਉਹ ਬਹੁਤ ਜਲਦੀ ਪੰਜਾਬ ਦੀ ਖਰਾਬ ਹੋ ਚੁੱਕੀ ਆ, ਉਹ ਸਿਹਤ ਨੂੰ ਬਚਾਉਣ ਵਾਸਤੇ ਮਤਲਬ ਕੀ ਉਪਰਾਲੇ ਕੀਤੇ ਜਾਣ ਡਿਆ, ਉਸ ਜੋ ਖੇਤੀਬਾੜੀ ਵਿਭਾਗ ਆ ਜੋ ਡਾਕਟਰ ਸਾਹਿਬ ਨਾਲ ਗੱਲਾਂ ਬਾਤਾਂ ਕਰ ਰਹੇ, ਸਾਨੂੰ ਇਹਨਾਂ ਗੱਲਾਂ ਵੱਲ ਧਿਆਨ ਦੇਣਾ ਚਾਹੀਦਾ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਪੰਜਾਬ ਦੀ ਸਿਹਤ ਨੂੰ ਕਿਸ ਤਰ੍ਹਾਂ ਬਚਾਉਣਾ ਆ ਅਸੀਂ। ਸੋ ਉਹਨਾਂ ਨਾਲ ਗੱਲਬਾਤ ਕਰ ਰਹੇ ਹਾਂ ਡਾਕਟਰ ਸਾਹਿਬ, ਇਸ ਤੋਂ ਇਲਾਵਾ ਕੋਈ ਹੋਰ ਇਹਨਾਂ ਆਪਣੇ ਕਿਸਾਨਾਂ ਨੂੰ ਜਾਂ ਦੂਜੇ ਵੀਰਾਂ ਨੂੰ ਨੌਲੇਜ ਦੀ ਗੱਲ ਦੱਸੋ? ਬਾਜੀ ਬਾਕੀ ਜਿੱਦਾਂ ਮੈਂ ਲਿਟਰੇਚਰ ਦੀ ਗੱਲ ਆਲਰੇਡੀ ਕਰ ਚੁੱਕਾ ਵਾਂ, ਹਰ ਇੱਕ ਤਰ੍ਹਾਂ ਦਾ ਮਤਲਬ ਸਾਨੂੰ ਜਿਹੜੀਆਂ ਬਾਜ਼ਾਰ ਤੋਂ ਆਪਾਂ ਸਲਾਹ ਲੈਂਦੇ ਹਾਂ ਦੁਕਾਨਦਾਰਾਂ ਤੋਂ ਜੀ, ਕੋਈ ਵੀ ਕੀੜੇ ਮਾਰ ਦਵਾਈ ਜਾਂ ਖਾਦ ਬਾਰੇ, ਉਹ ਸਾਡੇ ਯੂਨੀਵਰਸਿਟੀ ਦੇ ਸੈਂਟਰ ਹਰ ਥਾਂ ਹਰ ਜ਼ਿਲ੍ਹੇ ਵਿੱਚ ਹੈਗੇ ਆ ਜੀ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣੇ ਵਿੱਚ, ਅਤੇ ਹਰ ਇੱਕ ਮਹਿਕਮਾ ਕਿਸਾਨਾਂ ਦੀ ਸੇਵਾ ਲਈ ਤਤਪਰ ਆ, ਔਰ ਇਹ ਕੋਈ ਵੀ ਸਭ ਅਵਲ ਤਾਂ ਸਭ ਤੋਂ ਪਹਿਲਾਂ ਕਿਤਾਬ
ਜਿਹੜੀ ਸਾਡੀਆਂ ਕਿਤਾਬਾਂ ਵਾ ਉਹ ਡਿਜੀਟਲ ਵੀ ਹੈਗੀਆਂ, ਔਨਲਾਈਨ ਅਵੇਲੇਬਲ ਆ ਵੈਬਸਾਈਟ ਸਾਡੀ ਯੂਨੀਵਰਸਿਟੀ। ਔਰ ਕਿਸਾਨਾਂ ਨੂੰ ਇਹਨਾਂ ਤੋਂ ਸਾਰੀ ਸੇਧ ਲੈਣੀ ਚਾਹੀਦੀ ਆ, ਪੜ੍ਹ ਕੇ ਹਰ ਇੱਕ ਆਪਾਂ ਪਰਿਵਾਰ ਪੜ੍ਹੇ ਲਿਖੇ ਆ ਜੀ, ਪੜ੍ਹ ਲਿਖੇ ਜਿਹੜੀ ਦਵਾਈ ਰਿਕਮੈਂਡਡ ਆ ਉਹੀ ਕਰਨ। ਔਰ ਕੋਈ ਸਾਡੀਆਂ ਕਿਸਮਾਂ ਜਿਹੜੀਆਂ ਵਾ ਪ੍ਰਾਈਵੇਟ ਬਹੁਤ ਜ਼ਿਆਦੀਆਂ, ਕਣਕ ਝੋਨੇ ਦੀਆਂ ਕਿਸਮਾਂ ਆ ਰਹੀਆਂ ਖਾਸ ਤੌਰ 'ਤੇ, ਝੋਨੇ ਦੀਆਂ ਕਾਫੀ ਜਿਹੜੀਆਂ ਸਾਡੇ ਕਿਸਾਨ ਵੀਰ ਲਾ ਲੈਂਦੇ ਆ ਪਰ ਉਹ ਬਾਅਦ ਵਿੱਚ ਬਿਮਾਰੀ ਦਾ ਸ਼ਿਕਾਰ ਹੋ ਜਾਂਦੀਆਂ ਵਾ ਜੀ, ਕਿਉਂਕਿ ਉਹ ਸਾਡੀਆਂ ਸਿਫਾਰਿਸ਼ ਨਹੀਂ ਕੀਤੀਆਂ ਹੁੰਦੀਆਂ। ਡਾਕਟਰ ਸਾਹਿਬ ਹਾਂਜੀ, ਇੱਕ ਹੋਰ ਚੀਜ਼ ਬੜੀ ਵੇਖ ਰਿਹਾ ਮੈਂ, ਸੋਰੀ ਮੈਂ ਕੱਟ ਰਿਹਾ, ਅਤੇ ਇਹ ਜਿਹੜੀ ਅੱਜ ਕੱਲ੍ਹ ਸਬਜ਼ੀਆਂ ਲੋਕ ਉਹ ਰੰਗ ਲਾ ਲਾ ਕੇ ਵੇਚ ਰਹੇ ਆ, ਅਤੇ ਇਹਨਾਂ ਤੋਂ ਮਤਲਬ ਕਿਸ ਤਰ੍ਹਾਂ ਮਾਰਕੀਟ 'ਚ ਆ ਰਹੀਆਂ, ਔਰ ਅੱਜ ਕੱਲ੍ਹ ਸੋਸ਼ਲ ਮੀਡੀਆ ਬੜਾ ਵਾਇਰਲ ਹੋ ਰਿਹਾ ਕਿ ਆਹ ਵੇਖੋ ਰੰਗ ਲਾ ਲਾ ਕੇ ਗੂੜਾ ਹਰਿਆ ਵੇਖ ਰਹੇ ਹਾਂ ਜਾਂ ਇਸ ਤਰ੍ਹਾਂ ਦੇ, ਇਹਨਾਂ ਤੋਂ ਕਿਸ ਤਰ੍ਹਾਂ ਬਚਿਆ ਜਾਵੇ ਜਾਂ ਇਹਨਾਂ ਦਾ ਕੋਈ ਕਿਸ ਤਰ੍ਹਾਂ ਮਤਲਬ ਮਹਿਕਮਾ ਕੁਛ ਕਰਦਾ ਇਹਦੇ ਬਾਰੇ? ਦੇਖੋ ਜਿੰਨਾ ਕੁ ਮੈਨੂੰ ਹੈਗਾ ਪਤਾ ਇਹਦੇ ਬਾਰੇ, ਸੋਸ਼ਲ ਮੀਡੀਆ 'ਤੇ ਕੁਝ ਗੱਲਾਂ ਜ਼ਿਆਦਾ ਵਧਾ ਚੜ੍ਹਾ ਕੇ ਆ ਰਹੀਆਂ ਵਾਂ, ਚਲੋ ਹੁੰਦਾ ਨਹੀਂ ਇੱਦਾਂ, ਹੁੰਦਾ ਨਹੀਂ ਆ। ਉਦਾਹਰਨ ਦੇ ਤੌਰ 'ਤੇ ਜਿੱਦਾਂ ਪਿੱਛੇ ਜੇ ਕਾਫੀ ਪ੍ਰਚਾਰ ਕੀਤਾ ਗਿਆ ਕਿ ਜਿਹੜੀਆਂ ਸਬਜ਼ੀਆਂ ਨੂੰ ਟੀਕੇ ਲਾਏ ਜਾਂਦੇ, ਕੱਦੂ ਜਾਤੀ ਜਾਂ ਕੋਈ ਹੋਰ ਸਬਜ਼ੀ ਨੂੰ ਰਾਤ ਨੂੰ ਟੀਕਾ ਲਾਇਆ ਜਾਂਦਾ, ਜਿਹੜੇ ਉਹ ਵੱਡਾ ਬਖਾਰ ਦੇ ਵੱਡਾ ਹੋ ਵਾਲੇ ਟੀਕੇ ਹੁੰਦੇ ਆ, ਹਾਂ ਹਾਂ ਜੀ, ਆਕਸੀਟੋਸਿਨ ਔਰ ਉਹ ਬਹੁਤ ਵੱਡੇ ਹੋ ਜਾਂਦੇ ਆ ਕੱਦੂ ਜਾਂ ਹਾਂ, ਔਰ ਇੱਦਾਂ ਦੀ ਕੋਈ ਗੱਲ ਨਹੀਂ। ਅਸੀਂ ਆਪਣੇ ਯੂਨੀਵਰਸਿਟੀ ਵਿੱਚ ਰਿਸਰਚ ਹੋ ਚੁੱਕੀ ਇਹਦੇ ਬਾਰੇ, ਔਰ ਇਸ ਤਰ੍ਹਾਂ ਦਾ ਉਹਦੇ ਟੀਕੇ ਦਾ ਕੋਈ ਅਸਰ ਨਹੀਂ ਹੁੰਦਾ, ਬਿਲਕੁਲ ਗਲਤ ਗੱਲ ਆ ਜੀ, ਐਵੇਂ ਝੂਠਾ ਪ੍ਰਚਾਰ, ਗਲਤ ਪ੍ਰਚਾਰ, ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ, ਗੁੰਮਰਾਹ। ਸੋ ਕਿਸਾਨ ਵੀਰ, ਤੁਸੀਂ ਵੇਖ ਰਹੇ ਕਿ ਡਾਕਟਰ ਸਾਹਿਬ ਨੇ ਕਿੱਡੀ ਕੀਮਤੀ ਗੱਲਾਂ ਦੱਸ ਰਿਹਾ ਕਿ ਜਿਹੜਾ ਉਹ ਇੱਕ ਸੋਸ਼ਲ ਮੀਡੀਆ 'ਤੇ ਵੇਖਿਆ ਗਿਆ ਉਹ ਇੰਜੈਕਸ਼ਨ ਦਿੰਦੇ ਆਕਸੀਟਾਈਸਨ ਦਾ, ਜਿਹੜਾ ਕਿ ਮੱਝਾਂ ਨੂੰ ਦੁੱਧ ਚੋਣ ਲੱਗਿਆ ਵੀ ਨਾ ਮੱਝ ਦੇ ਪਸਮੇ ਤਾਂ ਉਹਨੂੰ ਲਾ ਦਿੰਦੇ ਆ, ਅਤੇ ਉਹ ਬਿਲਕੁਲੋਂ ਜੇ ਅਫਵਾਹਾਂ ਵੀ ਹੈਗੀਆਂ ਨੇ ਇਹ ਚੀਜ਼ਾਂ, ਯਾਨੀ ਕਿ ਲੋਕ ਆਪ ਐਡਿਟ ਕਰਕੇ ਬਣਾ ਕੇ ਤਾਂ ਉਹ ਪਾਈ ਜਾਂਦੇ ਨੇ ਅੱਜ ਕੱਲ੍ਹ, ਉਹਨਾਂ ਚੀਜ਼ਾਂ ਬਾਰੇ ਡਾਕਟਰ ਸਾਹਿਬ ਕਹਿੰਦੇ ਕਿ ਯੂਨੀਵਰਸਿਟੀ ਦੇ ਤਜਰਬੇ ਹੋਏ ਆ ਉਹ ਸਭ ਗਲਤ ਆ। ਸੋ ਡਾਕਟਰ ਸਾਹਿਬ ਕਿਸਾਨਾਂ ਨੂੰ ਕੋਈ ਹੋਰ ਇਹ ਕੋਈ ਮੈਸੇਜ ਵਧੀਆ ਦੇ ਦਿਓ। ਬਾਜੀ ਮੈਂ ਇਹੋ ਕਹਿਣਾ ਚਾਹੁੰਦਾ ਕਿ ਜਦੋਂ ਤੱਕ ਮੇਰਾ ਸਬਜੈਕਟ ਦਾ ਬਾਰੇ ਸਬਜ਼ੀਆਂ ਅਤੇ ਫਲਾਂ ਬਾਰੇ ਜੀ, ਅਤੇ ਹਰ ਇੱਕ ਕਿਸਾਨ ਵੀਰ ਜਾਂ ਕੋਈ ਸਾਡੇ ਸ਼ਹਿਰਾਂ ਵਿੱਚ ਜਿਹੜੇ ਸਾਡੇ ਭਰਾ ਰਹਿ ਰਹੇ ਆ ਜੀ, ਉਹਨਾਂ ਨੂੰ ਸਾਡੇ ਯੂਨੀਵਰਸਿਟੀ ਵੱਲੋਂ ਸਾਰੇ ਮਾਡਲ ਮੈਂ ਦੱਸ ਚੁੱਕਾ ਵਾਂ ਵੀ ਛੱਤਾਂ 'ਤੇ ਲਾਉਣ ਵਾਲਾ ਵੀ ਸਬਜ਼ੀਆਂ ਦਾ ਹੈਗਾ ਵਾ ਜੀ, ਜਿਹੜਾ ਬਾਹਰ ਆਪਾਂ ਖੇਤਾਂ ਵਿੱਚ ਲਾ ਸਕਦੇ ਜਾਂ ਪਲਾਟ ਵਿੱਚ ਲਾ ਸਕਦੇ ਘਰ ਵਿੱਚ ਲਾ ਸਕਦੇ ਉਹ ਵੀ ਹੈਗਾ ਵਾ ਜੀ, ਔਰ ਕਿਸਾਨ ਵੀਰਾਂ ਲਈ ਜਿਹੜਾ ਸਾਡਾ ਇਹ ਫਲਾਂ ਦਾ ਬਗੀਚੀ ਦਾ ਮਾਡਲ ਆ ਇਹਨੂੰ ਅਪਣਾਉਣ, ਔਰ ਬਾਹਰੋਂ ਜਿਹੜੀਆਂ ਸਬਜ਼ੀਆਂ ਜਾਂ ਫਲ ਆ ਉਹ ਸਾਨੂੰ ਘੱਟ ਲੈਣੇ ਪੈਣ, ਕਿਉਂਕਿ ਉਹਨਾਂ 'ਤੇ ਬਹੁਤ ਜ਼ਿਆਦਾ ਸਪਰੇਅ ਹੁੰਦੀ ਆ, ਔਰ ਇਹ ਦੂਜਾ ਜਿਹੜੀ ਆਪਾਂ ਤਾਜ਼ੀ ਸਬਜ਼ੀ ਜਿਹੜੀ ਖਾਂਦੇ ਘਰ ਦੀ ਜੀ ਉਹਦਾ ਸਵਾਦ ਹੀ ਵੱਖਰਾ ਹੁੰਦਾ, ਬਿਲਕੁਲ ਸਵਾਦ ਵੱਖਰਾ ਹੁੰਦਾ, ਤੁਸੀਂ ਆਪ ਤਜਰਬਾ ਕਰਕੇ ਵੇਖੋ, ਖਾ ਕੇ ਵੇਖੋ, ਬਹੁਤ ਫਰਕ ਹੁੰਦਾ ਉਹਦੇ ਟੇਸਟ ਦਾ, ਔਰ ਉਹਦੇ ਵਿੱਚ ਜੇ ਨਿਊਟ੍ਰੀਸ਼ੀਅਸ ਮੈਟਰ ਹੁੰਦੇ ਆ ਜੀ, ਨਿਊਟ੍ਰੀਐਂਟ ਹੁੰਦੇ ਆ ਉਹਦਾ ਕਾਫੀ ਜ਼ਿਆਦਾ ਜਿਹੜਾ ਵਾ ਉਹਦਾ ਸਾਨੂੰ ਫਾਇਦਾ ਹੁੰਦਾ ਵਾ, ਔਰ ਸਾਨੂੰ ਇਹ ਜਿਹੜੇ ਆ ਯੂਨੀਵਰਸਿਟੀ ਵੱਲੋਂ ਸਿਫਾਰਿਸ਼ ਕੀਤੇ ਜਿਹੜੇ ਮਾਡਲ ਆ ਸਾਨੂੰ ਵੱਧ ਤੋਂ ਵੱਧ ਪੜਾਉਣੇ ਚਾਹੀਦੇ। ਸੋ ਕਿਸਾਨ ਵੀਰਿਓ ਅਤੇ ਪੰਜਾਬੀਓ, ਜੇ ਅਗਰ ਪੰਜਾਬ ਨੂੰ ਬਚਾਉਣਾ, ਇਹਦੀ ਚੰਗੀ ਨਰੋਈ ਸਿਹਤ ਨੂੰ ਬਚਾਉਣਾ ਆ, ਤਾਂ ਸਾਨੂੰ ਇਹ ਜ਼ਰੂਰੀ ਪਹਿਨਣ ਬਾਰੇ ਨਹੀਂ ਕਿ ਸੋਹਣੇ ਕੱਪੜੇ ਪਾਉਣ 'ਤੇ, ਸਾਨੂੰ ਖਾਣ ਪੀਣ ਬਾਰੇ ਵੀ ਸੋਚਣਾ ਪਿਆ ਕਰੂਗਾ। ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ, ਥੈਂਕ ਯੂ।